जस टीवी देख रहे हो तुसी, मैं केपी सिंह तुहाड़ा स्वागत करता। भारत पाकिस्तान दीआं सरहदां ते तनाव हैगा। इस तनाव दे विचाले भारत दे विदेश मंत्रालय वल्लों कई बयान आउंदे हैगे आ। इन्हां बयानां दे विचाले एक दूजे ते जिहड़े ओह आ सियासी हमले आ ओह वी तेज कीते जांदे हैगे। इस दे विचाले पाकिस्तान ने कुछ पैठ दी कोशिश की, उस कोशिश का जवाब भी दिता गया। पाकिस्तान दे आर्मी दे बुलारे बयान दिंदे हैगे आ, उस तों बाद पाकिस्तान दे प्रधानमंत्री बयान दिंदे हैगे आ, विदेश मंत्रालय दे विचों विदेश मंत्री सुषमा स्वराज चीन दे अके मुद्दा चुकते हैं। इस सब दे विचारे साडा सवाल इको ही रहेगा, किवें मुकेगा तनाव। हमारी मजबूरी होगी रिस्पोंड करना। पहला बयानबाजी सुन लीए होई की है, उस तो बाद डिबेट करांगे। पाकिस्तान्स अटेम्प्ट्स वेयर फॉइल्ड सक्सेसफुली। The Pakistan Air Force was detected and the Indian Air Force responded instantly. In that aerial engagement, one Pakistan Air Force fighter aircraft was shot down by a MiG-21 Bison of the Indian Air Force. The Pakistani aircraft was seen by ground forces falling from the sky on the Pakistan side. In this engagement, we have unfortunately lost one MiG-21. The pilot is missing in action. Pakistan has claimed that he is in their custody. We are ascertaining the facts. मुझे याद है कि जब यूनाइटेड स्टेट्स की नेवल सील एबटाबाद से ओसामा बिन लादेन को ले गई, तो क्या हम नहीं कर सकते? ये केवल कल्पना होती थी, इच्छा होती थी, एक फ्रस्ट्रेशन था, निराशा थी। आज तो वो भी संभव है। मैं ये भी आज कहना चाहता हूं कि पायलट्स हमारे साथ हैं। अब मसला ये है कि अब हम इधर से किधर जाते हैं। ये बहुत जरूरी है, मैं अब हिंदुस्तान से मुखातिब हूं, ये बहुत जरूरी है कि यहां हम थोड़ी सी अकल और हिकमत इस्तेमाल करें। जितनी भी दुनिया में जंगें हुई हैं बड़ी बड़ी, सारी जंगों में मिसकैलकुलेशन हुई है। किसी ने भी ये नहीं सोचा था कि जो जंग शुरू कर रहे थे कि वो जंग किधर जाएंगी। फर्स्ट वर्ल्ड वॉर महीनों में ख़त्म होनी थी, वो 6 साल लग गए। तो जब हमारे एयरफोर्स अपनी हदूद के अंदर रहते हुए जो टारगेट्स हमने सेलेक्ट किए हुए थे, 6 टारगेट हमने सेलेक्ट किए, उन टारगेट्स पर हमारे पायलट्स ने लॉक किया और फिर उसको लॉक करने के बाद थोड़ा फासले पे हमने खुली जगह पे वो स्ट्राइक्स की। टारगेट वॉज सिलेक्टेड इन ऑर्डर टू अवॉइड सिविलियन कैजुअलिटीज। एक्सलेंसीज, दिस वॉज नॉट अ मिलिट्री ऑपरेशन। नो मिलिट्री इंस्टॉलेशंस वी आर टारगेटेड। द लिमिटेड ऑब्जेक्टिव ऑफ द प्रीएम्प्टिव स्ट्राइक वॉज to act decisively against the terrorist infrastructure of Jaish-e-Mohammed in order to preempt another terror attack in India. India does not wish to see further escalation of the situation. India will continue to act with responsibility and restraint. Sawal ko puchange, vadda sawal is bahas de vich eh puchha javega, Pakistan de pradhanmantri Imran Khan de bayan di script vich nama ki hai ga. Ise bayan te assi bahas karange, panel sade naal maujood hai ga, unnu tuhanu taaruf kara rahe, Mohammad Khalid ਪੋਲੀਟੀਕਲ ਐਨਲਿਸਟ ਦੇ ਤੌਰ 'ਤੇ ਸਾਡੇ ਨਾਲ ਮੌਜੂਦ ਰਹਿਣਗੇ। ਸਿਆਸੀ ਜਾਣਕਾਰ ਨੇ, ਇਹ ਜੀਓ ਪੋਲੀਟੀਕਲ ਹੈ, ਉਸ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ, ਉਸ 'ਤੇ ਇਹਨਾਂ ਨੇ ਬੜਾ ਕੰਮ ਵੀ ਕੀਤਾ ਹੈਗਾ ਅਤੇ ਇਹ ਪੋਲੀਟੀਕਲ ਸਾਇੰਸ ਦੇ ਜਿਹੜੇ ਸਟੂਡੈਂਟ ਹੈਗੇ ਉਹਨਾਂ ਨੂੰ ਪੜ੍ਹਾਉਂਦੇ ਵੀ ਹੈਗੇ ਆ, ਅਤੇ ਮੁਹੰਮਦ ਖਾਲਿਦ ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਹੈਗਾ ਉਸ ਨੂੰ ਵੀ ਬਿਹਤਰ ਤਰੀਕੇ ਨਾਲ ਜਾਣਦੇ ਹੈਗੇ। ਮੁਹੰਮਦ ਖਾਲਿਦ, ਤੁਹਾਡਾ ਬਹੁਤ ਸਵਾਗਤ ਹੈ। ਵਿਕਰਮਜੀਤ ਸਿੰਘ ਸੀਨੀਅਰ ਪੱਤਰਕਾਰ ਨੇ, ਵਿਕਰਮਜੀਤ ਸਿੰਘ ਹਰਾ ਨੇ ਕਸ਼ਮੀਰ ਦੇ ਵਿੱਚ ਬੜੀ ਲੰਬੀ ਡਿਊਟੀ ਵੀ ਦਿੱਤੀ ਹੈਗੀ ਆ, ਅਤੇ ਇਹਨਾਂ ਨੂੰ ਸਮਝ ਹੈਗਾ ਕਿ ਪੱਤਰਕਾਰ ਕਿਸ ਤਰੀਕੇ ਨਾਲ ਇਸ ਪੂਰੇ ਮੁੱਦੇ ਨੂੰ ਦੇਖਣ ਅਤੇ ਮੀਡੀਆ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈਗੀ ਹੈ। ਵਿਕਰਮਜੀਤ ਸਿੰਘ ਹਰਾ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਿਕਰਮਜੀਤ ਸਿੰਘ, ਤੁਹਾਡਾ ਬਹੁਤ ਸਵਾਗਤ ਹੈ। ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ, ਇਹਨਾਂ ਨੇ ਸਰਹੱਦ 'ਤੇ ਲੰਬਾ ਸਮਾਂ ਸੇਵਾ ਕੀਤੀ ਹੈਗੀ ਹੈ ਅਤੇ ਉਹਨਾਂ ਵਾਦੀਆਂ ਦੇ ਵਿੱਚ ਵੀ ਰਹੇ ਆ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ, ਜਿੱਥੋਂ ਅਕਸਰ ਘੁਸਪੈਠ ਹੁੰਦੀ ਹੈਗੀ ਹੈ। ਕੁਲਦੀਪ ਸਿੰਘ ਕਾਹਲੋਂ ਹਰਾਂ ਦਾ ਤਜਰਬਾ ਬਹੁਤ ਕੁਛ ਕਹਿੰਦਾ ਹੈਗਾ ਅਤੇ ਇਹ ਕਾਲਮ ਵੀ ਲਿਖਦੇ ਰਹਿੰਦੇ ਹੈਗੇ। ਬ੍ਰਿਗੇਡੀਅਰ ਕਾਹਲੋਂ, ਤੁਹਾਡਾ ਬਹੁਤ ਸਵਾਗਤ ਹੈ। ਡਿਫੈਂਸ ਐਕਸਪਰਟ ਦੇ ਤੌਰ 'ਤੇ ਸਾਡਾ ਮੌਜੂਦ ਰਹਿਣਗੇ। ਫਹੀਮ ਉਹ ਦਿਨਦਾਰ, ਇਹ ਚੇਅਰਮੈਨ ਨੇ ਜੰਮੂ ਐਂਡ ਕਸ਼ਮੀਰ ਸਟੂਡੈਂਟ ਆਰਗੇਨਾਈਜੇਸ਼ਨ ਦੇ, ਇਹ
ਜੰਮੂ ਕਸ਼ਮੀਰ ਦੇ ਵਾਸੀ ਹੈਗੇ ਆ ਅਤੇ ਇਹਨਾਂ ਨੂੰ ਉੱਥੋਂ ਦੀ ਸਥਿਤੀ ਬਾਰੇ ਪਤਾ ਹੈਗਾ, ਇਸ ਲਈ ਇਹਨਾਂ ਨੂੰ ਇੱਥੇ ਸੱਦਿਆ ਹੈਗਾ। ਤੁਹਾਡਾ ਬਹੁਤ ਸਵਾਗਤ ਹੈ ਫਹੀਮ ਜੀ। ਸਭ ਤੋਂ ਪਹਿਲਾਂ ਸਵਾਲ ਵਿਕਰਮ ਜੀ ਤੁਹਾਨੂੰ ਕਰਨਾ ਚਾਹੁੰਗਾ। ਵਿਕਰਮਜੀਤ, ਇਮਰਾਨ ਖਾਨ ਨੇ ਬਿਆਨ ਦਿੱਤਾ, ਇਮਰਾਨ ਖਾਨ ਨੇ ਗੱਲਬਾਤ ਦੀ ਪੇਸ਼ਕਸ਼ ਕੀਤੀ ਹੈ, ਪਹਿਲੀ ਵਾਰ ਨਹੀਂ ਕੀਤੀ ਇਮਰਾਨ ਖਾਨ ਨੇ, ਇਸ ਤੋਂ ਪਹਿਲਾਂ ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸੀ ਉਹ ਵੀ ਕਰ ਚੁੱਕੇ ਹੈਗੇ। ਮੇਰਾ ਸਵਾਲ ਹੈਗਾ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਨਵੇਂ ਬਣੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਸਕ੍ਰਿਪਟ ਕਿਸ ਨੇ ਲਿਖੀ ਅਤੇ ਇਮਰਾਨ ਖਾਨ ਨੇ ਕਿਉਂ ਪੜ੍ਹ ਕੇ ਇਹ ਸੁਣਾ ਦਿੱਤੀ? ਦੇਖੋ, ਇਮਰਾਨ ਖਾਨ ਦੀ ਜਿਹੜੀ ਪੋਲੀਟਿਕਸ ਹੈ ਜਾਂ ਜੀਓ ਪੋਲੀਟਿਕਸ ਹੈ ਜਾਂ ਉਹਨਾਂ ਦੀ ਡਿਪਲੋਮਸੀ ਹੈ ਜਾਂ ਡਿਫੈਂਸ ਪੋਲਿਸੀ ਹੈ ਜਾਂ ਸਿਕਿਉਰਿਟੀ ਪੋਲਿਸੀਜ਼ ਨੇ, ਉਹਨਾਂ ਦਾ ਇੰਪ੍ਰਿੰਟ ਪਾਕਿਸਤਾਨੀ ਆਰਮੀ ਹੈੱਡਕੁਆਰਟਰਸ ਦਾ ਪੂਰਾ ਹੈ, ਕਿਉਂਕਿ ਪਾਕਿਸਤਾਨੀ ਆਰਮੀ ਨੇ ਉਹਨਾਂ ਦੀ ਇਲੈਕਸ਼ਨ ਵਿੱਚ ਕਾਫੀ ਅਹਿਮ ਰੋਲ ਪਲੇ ਕੀਤਾ। ਆਰਮੀ ਨੇ ਲਿਖ ਕੇ ਦਿੱਤਾ ਇਮਰਾਨ ਖਾਨ ਨੇ ਬੋਲਤਾ, ਮੋਰਲੈਸ ਯੈਸ। ਔਰ ਇਮਰਾਨ ਮੰਨਦੇ ਵੀ ਨੇ, ਇਮਰਾਨ ਖਾਨ ਮੰਨਿਆ ਵੀ ਕਿ ਮੀ ਐਂਡ ਦੀ ਆ ਪਾਕਿਸਤਾਨੀ ਆਰਮੀ ਆਰ ਔਨ ਦਾ ਸੇਮ ਪੇਜ। ਬਟ ਸਾਨੂੰ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਜਿਹੜੇ ਪਾਕਿਸਤਾਨ ਨੇ ਅੱਜ ਸਵੇਰੇ ਰਿਟੈਲੀਏਟ ਕੀਤਾ ਇਮੀਜੀਏਟਲੀ, ਦੇਖੋ ਵਿਦ ਇਨ ਵਨ ਡੇ 24 ਆਵਰਸ ਉਹਨਾਂ ਨੇ ਆਪਣੀ ਏਅਰਫੋਰਸ ਦੀ ਸਟ੍ਰਾਈਕ ਮਾਰੀ ਅਕਰੋਸ LOC। ਪਹਿਲੀ ਗੱਲ ਇਹ ਹੈ ਕਿ ਪਾਕਿਸਤਾਨ ਇੰਡੀਆ ਨਾਲ ਇਕੁਵਲੈਂਸ ਚਾਹੁੰਦਾ ਹੈ, ਉਹ ਸੋਚਦਾ ਕਿ ਮੈਂ ਇੰਡੀਆ ਤੋਂ ਕੋਈ ਕੱਟ ਨਹੀਂ ਹੈਗਾ। 1998 ਇੰਡੀਆ ਨੇ ਨਿਊਕਲੀਅਰ ਟੈਸਟ ਕੀਤਾ, ਪਾਕਿਸਤਾਨ ਨੇ ਇਮੀਜੀਏਟਲੀ ਨਿਊਕਲੀਅਰ ਟੈਸਟ ਕੀਤਾ ਕਿ ਸ਼ੋ ਕਿ ਅਸੀਂ ਇੰਡੀਆ ਦੇ ਇਕੁਵਲੈਂਟ ਨੇ। ਨਾਓ ਵੀ ਕਮ ਟੂ ਯੈਸਟਰਡੇ, ਇੰਡੀਆ ਨੇ ਬੜੀ ਡੀਪ ਸਟ੍ਰਾਈਕ ਕੀਤੀ, ਪਾਕਿਸਤਾਨ ਨੇ ਵੀ ਸਟ੍ਰਾਈਕ ਕੀਤੀ ਅਕਰੋਸ LC। ਪਰ ਪਾਕਿਸਤਾਨ ਨੇ ਉਹਨਾਂ ਦੀ ਸਟੇਟਮੈਂਟ ਨੇ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਸ਼ੋ ਕਰਨਾ ਚਾਹੁੰਦੇ ਹਾਂ ਕਿ ਅਸੀਂ ਵੀ ਰਿਟੈਲੀਏਟ ਕਰ ਸਕਦੇ ਹਾਂ, ਵੀ ਸਾਡੀ ਮਜਬੂਰੀ ਹੈ ਸ਼ੋ ਕਰਨਾ। ਬਿਲਕੁਲ, ਸਾਡੀ ਮਜਬੂਰੀ ਵੀ ਹੈ, ਸਾਡੀ ਰਿਟੈਲੀਏਟ ਕਰ ਵੀ ਸਕਦੇ ਹਾਂ। ਔਰ ਪਾਕਿਸਤਾਨ ਦਾ ਮਕਸਦ ਕੀ ਹੈ? ਪਾਕਿਸਤਾਨ ਦਾ ਮਕਸਦ ਇਹ ਹੈਗਾ ਕਿ ਟੈਂਸ਼ਨਸ ਨੂੰ ਰੇਜ਼ ਕਰੋ, ਕਿਉਂਕਿ ਤੁਸੀਂ ਇਹ ਦੇਖੋ ਕਿ ਪਹਿਲਾਂ ਵੀ ਜਿਹੜੇ LOC 'ਤੇ ਸ਼ੈਲਿੰਗ ਕਰਦੇ ਸੀਗੇ ਜਾਂ ਧਮਾਕੇ ਕਰਦੇ ਸੀ, ਉਹ ਇੰਟਰਨੈਸ਼ਨਲ ਕਮਿਊਨਿਟੀ ਦਾ ਟੈਂਸ਼ਨ ਡਰਾ ਕਰਨ ਦੀ ਇੱਕ ਟੈਕਟਿਕ ਹੈ। ਸੋ ਉਹਨਾਂ ਨੇ ਅੱਜ ਕੀ ਕਿਹਾ ਕਿ ਟੈਂਸ਼ਨ ਐਸਕਲੇਟ ਕਰੋ, ਤਦ ਹੀ ਇੰਟਰਨੈਸ਼ਨਲ ਕਮਿਊਨਿਟੀ ਸਾਡੀ ਗੱਲ ਸੁਣੇਗੀ। ਤੁਸੀਂ ਇਹ ਨੋਟ ਕਰੋ ਕਿ ਪਾਕਿਸਤਾਨ ਫੋਰਨ ਮਿਨਿਸਟਰ ਮਾਈਕ ਮੁਹੰਮਦ ਖਰੇਸ਼ੀ ਨੇ US ਸਟੇਟ ਸੈਕਟਰੀ ਮਾਈਕ ਪੋਂਪੀਓ ਨਾਲ ਗੱਲ ਕੀਤੀ ਹੈ, ਉਹਦੇ ਵਿੱਚ ਉਹਨੂੰ ਵਾਰਨ ਕੀਤਾ ਕਿ ਅਗਰ ਤੁਸੀਂ ਟੈਂਸ਼ਨਸ ਇੰਟਰਵੀਨ ਕਰਕੇ ਡਿਫਿਊਜ਼ ਨਹੀਂ ਕਰੋਗੇ ਤਾਂ ਜਿਹੜੀ ਅਫਗਾਨਿਸਤਾਨ ਵਿੱਚ ਪੀਸ ਟਾਕਸ ਤਾਲਿਬਾਨ ਨਾਲ ਚੱਲ ਰਹੀ ਹੈ ਉਹ ਅਸੀਂ ਸੈਬੋਟਾਜ ਕਰਾਂਗੇ, ਕਿਉਂਕਿ US ਦਾ ਸਭ ਤੋਂ ਵੱਡਾ ਸਟ੍ਰੈਟੇਜਿਕ ਇੰਟਰਸਟ ਸਾਊਥ ਏਸ਼ੀਆ ਵਿੱਚ ਹੁਣ ਅਫਗਾਨਿਸਤਾਨ ਦਾ ਵਿਡਰੋਲ ਹੈਗਾ, ਐਂਡ ਵਿਡਰੋਲ ਦੇ ਨਾਲ ਨਾਲ ਹੀ ਕਿ ਅਫਗਾਨਿਸਤਾਨ ਅੱਗੇ ਤੋਂ ਸ਼ੁੱਡ ਨਾਟ ਬੀ ਦਾ ਗਰਾਊਂਡ ਫੋਰ ਅਟੈਕ ਔਨ US। ਇਹ ਗਰੰਟੀ ਚਾਹੀਦੀ ਉਹਨਾਂ ਨੂੰ ਤਾਲਿਬਾਨ ਤੋਂ, ਉਹਦੇ ਵਿੱਚ ਪਾਕਿਸਤਾਨ ਦਾ ਅਹਿਮ ਰੋਲ ਹੈ। ਸੋ ਪਾਕਿਸਤਾਨ ਉਹ ਕਾਰਡ ਨੂੰ ਇਨਕੈਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਦੂਜੀ ਗੱਲ, ਅਸੀਂ ਇੰਡੀਆ ਦੀ ਤਰਫ ਆਈਏ ਤਾਂ ਆਈ ਥਿੰਕ ਮੋਦੀ ਜੀ ਦੀ ਕੁਛ ਹੱਦ ਤੱਕ ਸਟ੍ਰੈਟੇਜਿਕ ਮਿਸਕੈਲਕੂਲੇਸ਼ਨ ਹੋਈ ਹੈ। ਉਹਨਾਂ ਦੀ ਮਿਸਕੈਲਕੂਲੇਸ਼ਨ ਇਹ ਹੈ ਕਿ ਉਹਨਾਂ ਦਾ ਸੀਗਾ ਕਿ ਮੈਂ IAF ਦਾ ਸਟ੍ਰਾਈਕ ਕਰਕੇ ਉਹਦੇ ਬਾਅਦ ਟੈਂਸ਼ਨਸ ਨੂੰ ਡੀਐਸਕਲੇਟ ਕਰਾਂਗਾ ਔਰ ਪਾਕਿਸਤਾਨ ਨੂੰ ਇੱਕ ਫੇਸ ਸੇਵਰ ਦੇਵਾਂਗਾ ਕਿ ਬਾਏ ਨੋਟ ਪਲੇਇੰਗ ਅਪ ਦਾ ਸਟ੍ਰਾਈਕ, ਬਾਏ ਸੇਇੰਗ ਕਿ ਅਸੀਂ ਸਿਰਫ ਟੈਰਰਿਸਟ ਨੂੰ ਟਾਰਗੇਟ ਕੀਤਾ, ਅਸੀਂ ਪਾਕਿਸਤਾਨੀ ਆਰਮੀ ਨੂੰ ਵੀ ਟਾਰਗੇਟ ਕੀਤਾ, ਅਸੀਂ ਪਾਕਿਸਤਾਨੀ ਸਿਵਲਿਜ਼ ਨੂੰ ਵੀ ਟਾਰਗੇਟ ਕੀਤਾ, ਅਸੀਂ ਐਕਚੁਲੀ ਪਾਕਿਸਤਾਨ ਨੂੰ ਨਹੀਂ ਅਟੈਕ ਕੀਤਾ, ਅਸੀਂ ਸਿਰਫ ਟੈਰਰਿਸਟ ਨੂੰ ਅਟੈਕ ਕੀਤਾ। ਤੋ ਉਹਨਾਂ ਨੇ ਇਹ ਸੋਚਿਆ ਕਿ ਪਾਕਿਸਤਾਨ ਡਿਨਾਇਲ ਮੋਡ ਵਿੱਚ ਚਲੇ ਗਿਆ ਅਤੇ ਪਾਕਿਸਤਾਨ ਡੀਐਸਕਲੇਟ ਕਰੇਗਾ ਔਰ ਮੋਦੀ ਜੀ ਇਸ ਤੋਂ ਇੱਕ ਵਾਰੀ IAF ਸਟ੍ਰਾਈਕ ਮਾਰ ਕੇ ਬਚ ਜਾਣਗੇ ਔਰ ਉਸਨੂੰ ਇਹ ਲੋਕ ਸਭਾ ਇਲੈਕਸ਼ਨ ਲਈ ਚੰਗੀ ਤਰ੍ਹਾਂ ਯੂਜ਼ ਕਰਨਗੇ। ਲੇਕਿਨ ਪਾਕਿਸਤਾਨ ਉਸ ਗੇਮ ਵਿੱਚ ਨਹੀਂ ਆਏ, ਪਾਕਿਸਤਾਨ ਨੇ ਵੀ ਰਿਟੈਲੀਏਟ ਕਰਕੇ ਟੈਂਸ਼ਨਸ ਰੇਜ਼ ਕਰਕੇ ਹੁਣ ਇੰਟਰਨੈਸ਼ਨਲ ਕਮਿਊਨਿਟੀ ਨੂੰ ਇਮਰਾਨ ਨੇ ਕਿਹਾ ਕਿ ਦੋਨਾਂ ਕੋਲ ਬੜੇ ਖਤਰਨਾਕ ਹਥਿਆਰ ਨੇ ਅਤੇ ਇਸ ਯੁੱਧ ਦਾ ਕੁਛ ਵੀ ਹੋ ਸਕਦਾ, ਇੱਕ ਮੈਂ ਆਲ ਜਸਟ ਫਿਨਿਸ਼, ਕੁਛ ਵੀ ਹੋ ਸਕਦਾ ਔਰ ਸਾਨੂੰ ਗੱਲਬਾਤ ਕਰਨੀ ਚਾਹੀਦੀ ਹੈ ਔਰ ਉਹ ਇੰਡੀਆ ਨੂੰ ਸ਼ੋਅ ਕਰਨਾ ਚਾਹੁੰਦੇ ਨੇ ਕਿ ਇੰਡੀਆ ਇੰਨੀ ਹਾਈਟਨ ਟੈਂਸ਼ਨ ਵਿੱਚ ਗੱਲਬਾਤ ਕਰਨ ਤੋਂ ਕਤਰਾਰੀ ਔਰ ਯੂ ਨੋ ਹੈਜ਼ੀਟੈਂਟ ਹੈ। ਠੀਕ ਹੈ, ਬ੍ਰਿਗੇਡੀਅਰ ਕੁਲਦੀਪ ਸਿੰਘ ਕਾਲੋ, ਸਰਜੀਕਲ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਵੱਲੋਂ ਉਹੋ ਜਿਹਾ ਜਵਾਬ ਨਹੀਂ ਆਇਆ ਸੀਗਾ, ਇਹੀ ਇੰਡੀਆ ਨੇ ਸੋਚ ਲਿਆ ਜੋ ਵਿਕਰਮਜੀਤ ਕਹਿ ਰਹੇ ਹੋ, ਤੁਸੀਂ ਇਸ ਗੱਲ ਇਤਫਾਕ ਰੱਖਦੇ ਹੋ ਕਿ ਨਹੀਂ ਰੱਖਦੇ? ਦੇਖੋ, ਸਰਜੀਕਲ ਸਟ੍ਰਾਈਕ ਜਿਹੜੀ 16 ਵਾਲੀ ਹੋਈ ਹੈ ਅਤੇ ਪਹਿਲੀ ਗੱਲ ਉਹ ਨਾ ਦਿੱਤਾ ਗਿਆ ਸਰਜੀਕਲ ਸਟ੍ਰਾਈਕ, ਜਦੋਂ ਮੈਂ ਕਹਾਂਗਾ ਕਿ ਇੱਕ ਰੇਡ ਸੀਗੀ, ਉਹਨੂੰ ਤੁਸੀਂ ਸਰਜੀਕਲ ਸਟ੍ਰਾਈਕ ਨਹੀਂ ਮੰਨਦੇ? ਉਦੋਂ ਸਰ ਜੀ ਇਹਨੂੰ ਨਾ ਦਿੱਤਾ ਗਿਆ ਸਰਜੀਕਲ ਸਟ੍ਰਾਈਕ, ਤਾਂ NTB ਰੇਡ ਹੈ, ਉਹ ਸਰਜੀਕਲ ਸਟ੍ਰਾਈਕ ਤੋਂ 6,000 ਕਿਲੋਮੀਟਰ ਤੋਂ ਉਸਾਮਾ ਬਿਨ ਲਾਦਰ ਨੂੰ ਆ ਕੇ ਚੁੱਪ ਚੁੱਪੀ 'ਤੇ ਕਿੱਦਾਂ ਕੱਢ ਕੇ ਲੈ ਕੇ ਮਾਰਤਾ, ਉਹ ਹੈ ਸਰਜੀਕਲ ਸਟ੍ਰਾਈਕ। ਐਨੀਵੇ ਉਹਦੇ ਇਹ ਸਟ੍ਰਾਈਕ ਹੈ, ਇਹ ਮੰਨਦੇ ਆ ਇਹ ਸਟ੍ਰਾਈਕ ਹੈ। ਪਰ ਗੱਲ ਇਹ ਵੇਖ ਕੇ ਇਹ ਜਿਹੜੀ ਗੱਲ ਵਿਕਰਮ ਜੀ ਨੇ ਕਹੀ ਹੈ, ਮੈਂ ਉਹਦੇ ਨਾਲ ਇਸ ਗੱਲ ਨੂੰ ਇੰਨਾ ਸਹਿਮਤ ਹਾਂ ਕਿ ਮਿਸਕੈਲਕੂਲੇਸ਼ਨ ਜ਼ਰੂਰ ਹੋਈ ਹੈ
कि भाई ये सोचा कि शायद रिटेलीएट नहीं करेंगे, बट वो पाकिस्तान शुरू तो लैके 47-48 तो लैके हर टाइम के उत्ते जंग जो है शुरुआत इन्होंने की है, मगर सिर्फ एक एयर स्ट्राइक करने तो बाद मैं तो उदों भी कहा तो चैनल पर पहले भी कह चुके बाकी भी कि दुश्मन को कभी कमज़ोर ना समझो, उन्होंने यदा बदला पूरा तो नहीं लै सकते, मगर आ जो हैडिंग देता है तनावपूर्ण स्थिति ये जी है बरकरार रहेगी। हाल की घड़ी भावें उन्होंने करके दिखाता है कि साढ़े को शक्ति आ गए, भावें तुम कहो तेल की घाट है, पैसे नहीं आ गए, कुछ नहीं आ गए, उन्होंने किया तो वो कि नुकसान उन्होंने होया, साडा कि नुकसान होया, वो सारा स्पष्ट है ज हो जाएगा। ठीक, मगर मगर एक गल करना चाहना, उन्होंने स्थिति इस वे लाइन ऑफ कंट्रोल से भी आर्टिलरी फायरिंग हो रही है, साड़ी भी हो रही है, मगर सब तो ज़्यादा जी स्थिति खराब हो रही है वो है कश्मीर घाटी के अंदर जी प्रोक्सी वार जी के लुक छुप के जंग है वो तेज़ करनी है, उन्होंने हो भी रही है, आ देख लो हूँ भी मुकाबले भी चल रहे। मैं एक छोटा ब्रेक लवाना, एक छोटा ब्रेक लवेंगे, ब्रेक तो वापस आवेंगे, कोशिश करेंगे संजीदा चर्चा हो। जंग किसी मसले का हल नहीं है, जंग होनी भी नहीं चाहिए, इस मंच तो वार बार ये गल कही जाती है तो इस गल से असं डटे रहेंगे, जंग नहीं चाहिए सानू, जिहड़े जंग चाहते हैं मैं फिर इस तो इस मंच तो कह रहा जिहड़े जंग चाहते हैं स्टूडियो तो बैठ के जिहड़े गल्लां करदे जंग दीआं वो सरहद ते जरूर जाण। एक बार ब्रेक तो वापस आ रहे हैं, सवाल यह पूछा जाएगा कि भारत च चोणां हैगीआं ते पाकिस्तान परेशान क्यों है, किमें मुकेगा तनाव, मजबूरी कही हो गई सी, मजबूरी यह क्यों नहीं हैगी कि दहशतगर्दी उत्थों खत्म की जाए, सवाल क्यों पूछ रहे हैं। पाकिस्तान के प्रधानमंत्री इमरान खान के बयान की स्क्रिप्ट नवा की है, फहीम उद्दीनदार ये चेयरमैन ने जम्मू कश्मीर स्टूडेंट ऑर्गेनाइजेशन के, फहीम जी इन्होंने कश्मीर की समस्या का जिक्र किया, बांडीपुर इलाके तो आने जो नॉर्थ कश्मीर पैदा है, मेरा सवाल है वादी में किहोजे हालात है हुण, इस तो पहले किहोजे रहिंदे सीगे जी? हालात की अगर हम देखें जब से हमने बाहर की दुनिया देखी, घर से जब से हमने बाहर कदम रखा है तो हमने हमेशा देखे कि गोलियां चलती है, लोग मर रहे हैं, और वही सिचुएशन हमेशा हमारे जहनों में भी आई है कि लोग मर रहे हैं, जिनके साथ हम कल तक खेलते थे उन्हीं की बाद में डेथ होती है और उन्हीं को हम दफनाते हैं, तो आप अंदाज़ा लगा सकते हो कि हमारी मेंटेलिटी कैसे फिर बनेगी, और किसी की बहन के साथ रेप होता है, किसी के साथ कोई भी घटना घटती है तो हमारी मेंटेलिटी धीरे धीरे वहीं से उभर के आती है, तो और वो इसलिए किया जाता है ताकि एक ग्राउंड वहाँ पे हमेशा के लिए जो तैयार किया गया है, दो देशों के बीच में लड़ाई है तो यूज़ कश्मीर को हमेशा किया गया है। तो अभी की बात देखिए, पॉलिटिकल सिचुएशन है पूरे हिंदुस्तान में, इलेक्शन है तो यूज़ किया जा रहा है कश्मीर को, एक बैटल ग्राउंड बनाया जा रहा है कश्मीर को पॉलिटिकल बेनिफिट्स। पाकिस्तान की भाषा बोल दे पे ना ना ना, मैं दो देशों का जो काम है ये हमेशा होना चाहिए कि एक डायलॉग बीइंग ए कश्मीरी किथे स्टैंड कर दे हो? हमारा बीइंग ए कश्मीरी स्टैंड होता है कि हमें किसी तरीके से जो जिन सिचुएशन से हम आज तक आए हैं उन सिचुएशन से हमें बाहर निकाला जाए, हमें कम से कम एक वो माहौल दिया जाए जिसमें हम भी स्वीकार कर सके। तुसी गल ए कह रहे हो कि कश्मीर नु वरतिया जा रहा है, तुहानू लगदा वी तुहानू ही वरतिया जा रहा है? दोनों तरफ से हमें यूज किया जाता है पॉलिटिकल बेनिफिट्स के लिए। आज तक नहीं कहा गया है कि ये लोग इनको कहाँ जाना है, क्या करना है, हम यहाँ वहां से बाहर आते हैं, हमने वहां कभी 8 बजे के बाद हम कभी बाहर नहीं निकलते, जब हम बाहर जैश ने अटैक किया जैश ने पॉलिटिकल यूज किया जी, बिल्कुल इस समय उनको नहीं, जैश भी पॉलिटिकल यूज कर रहे हैं जी, पॉलिटिकल टूल वर्त रहे हैं जैश भी जी, जैश ग्राउंड उनको है वहां पे, वो लोगों को भी यूज कर रहा है, हिंदुस्तान भी यूज कर रहा है, पाकिस्तान भी यूज कर रहा है, आम मारा समझ नहीं आई जी, मोहम्मद खान एक चीज समझ, बीच में मारा जाता है कश्मीरी। मैं एक चीज हमने सुना जड़ी फहीम हरा ने कही है, फहीम हरी ये गल कह रहे हैं कि कश्मीरी नु वरतिया जा रहा है, मैं उन्होंने को जैश वाला सवाल किया, मैं उन्होंने को हिंदुस्तान का सवाल किया, पाकिस्तान का सवाल किया, वो कहते हैं भी सानू पॉलिटिकल टूल वजो वरतिया जा रहा कश्मीरियों को, जवाब की दूंगा। देखो इदा हैगा कि कश्मीर की जिहड़ी धरती है उहनू तां वरत्या जा रहा है, भी कश्मीर दे विच दोने जिहड़े कंट्री है वो एक्टिव है, और जिस तरीके दे नाल इत्थे दीआं फोर्सिस ते उत्थे दे जिहड़े आतंकवादी आउंदे हैं वो जिस तरह के ओपरेशनस करदे हैं उहदे विच टेंशनस तां नैचुरली वधदी है, और उहदा इंपैक्ट जिहड़ा हैगा वो जनता ते पैंदा, आम बंदे ते पैंदा, इहदे च तां कोई दो राय नहीं है। दूसरी गल हैगी है जिहड़ी जायश की गल है, जैश ए मुहम्मद या लश्करे तैयबा या जिहड़ियां भी ऑर्गेनाइजेशनस हैं जिन्हां दे ऑपरेटिवस जिहड़े हैगे हैं वो इंडिया तो बाहर बैठे हैं, और उन्हां दे इशारे दे उपर ये सारा कुछ हुंदा है, और वो बड़े कैलकुलेटेड ढंग दे नाल हुंदा है,
इस करके ताकि वो जी टेंशनस हैं वो टेंशन कदे डीएसकलेशन की आप गल करते हैं टेंशन टेंशन तो हमेशा रहती है टेंशन बिल्कुल देखो इदा है कि उन्होंने पता सगा कि अगर ये इस वेले होएगा तो इतों रिएक्शन होएगा होएगा वो जो रिएक्शन होएगा वह फरदर जी रिटेलीएशन होएगी होएगी दे न्यू इट वेरी वैल और उन्होंने ये जो कुछ भी उन्होंने किया है जिस वेले उन्होंने ये पुलवामा वाला एक्शन किया है तो इंडिया की गौरमेंट एक ट्रमेंडस प्रैशर के डोमैसटिक लैवल से भी आप देखिए और कि असी कुछ ना कुछ करना है और इट वॉज़ इन द ऑफिंग के होना ही होना और जिस वेले वो होया वह रिटेलीएशन उधरों होगी हूँ अगे ये नहीं है कि इतों बंद हो जाएगा कि जी उन्होंने गल की है इमरान खान ने कि गलबात करो डायलॉग करो वो एक एक पहलू हैगा एक फेस है दूसरा फेस जो है नहीं देखो दूसरा दूसरा फेस उन्होंने आर्मी है होएगा उत्थे ओही जो उत्थे दी आर्मी चाहेगी आर्मी ने गल कही है उन्होंने बुलारे गल कह रहे हैं आसिफ गफूर ये गल कह रहे हैं अगर अगर असी अमन दा पैगाम देना चाहते देखो इदां हैगा नाले कही जांदे 6 टारगेट सी मैनूं ये चीज भी समझा तुहानूं मैं दसदा कि आर्मी वाले कुछ भी कहन आर्मी जिहड़ी हैगी है वह कदे भी डीएसकलेशन उत्थे दी नहीं करन देगी क्योंकि आर्मी दे इंटरेस्ट है उत्थे दे पोलीटिकल सिस्टम दे विच पोलीटिकल सिस्टम नूं कंट्रोल ही आर्मी इस ढंग दे नाल करदी है इंडिया दा दिखा के कि असीं इंडिया तो जिहड़ा हैगा वन अपमैनशिप करनी ही करनी अहमियत किहनूं दईए आर्मी दे बुलारे दे बयान नूं अहमियत दईए जां पाकिस्तान दे प्रधानमंत्री इमरान खान दे बयान नूं देखो ये तां सानूं एस्टैबलिश करना पएगा कि अगर जिहड़ी उहनां नूं गलबात करन दी एक ऑफर आई है या आउंदी रहिंदी है क्या उहदे विच कोई सिंसैरिटी है नंबर वन नंबर दो ये एस्टैबलिश करना पएगा कि उत्थे पावर सेंटर केड़े केड़े है किहदे नाल गलबात करिए दो चीजां दो चीजां सिंसैरिटी दा मीटर है केड़ा किथे बंदा सुन देखो हजे तक तो सिंसैरिटी दा मीटर यही हैगा कि जिस वेले भी असी कोई गलबात करन दी कोशिश कीती है वो आम तौर पर विफल हुई है क्योंकि कुछ एलीमेंट्स ऐसे हैगे हैं जिहड़े कि गलबात दे विच इंटरस्टिड ही कोई नहीं है मैं एक मिनट होर तुहानूं दसदा भी कुछ एलीमेंट्स इंडिया दे विच भी पाकिस्तान दे विच भी ऐसे हैगे हैं चाहे वह मीडिया दे विच है चाहे वह एस्टैबलिशमेंट दे विच है जेड़े के डीएसकलेशन चाहते नहीं वह कहते भी ये तो चलता रहना चाहिए कि उहदे नाल पोलिटिकल फायदा मिलता है ठीक है फहीम एक मिनट विक्रम जी फहीम इमरान खान के बयान से तुहानूं भरोसा हैगा जी भरोसा किस पे हो किया जा सकता है हमेशा ये कहा जाता है कि ये लोग हम इनके लिए लड़ रहे हैं ये लोग भी कह रहे हैं हम इनके लिए लड़ रहे हैं पर आज तक किसी ने नहीं सोचा कि जो वहाँ लोग आम लोग मर रहे वो किसके वो नहीं, किसके फिर स्टैंड कितने कर दो फहीम मैंने एक चीज़ समझ नहीं आ रही ना तो इमरान खान के भरोसे इमरान खान के बयान से भरोसा ना तो जी भारत वालों कार्रवाई की जा रही उनसे भरोसा है वही तो कितने स्टैंड कर दो हमें हमेशा यही कहा गया है कि हम पे भरोसा करो लेकिन आज तक कोई भी भरोसा जो वो मतलब आज तक वो बात ही नहीं कोई पूरी की गई हो जो वादे हमसे किए कह रहे हो कश्मीरियों पे भरोसा नहीं कर रहे हाँ बिल्कुल ये गल कह रहे हो बिल्कुल उनको उनको बिल्कुल रखा जाता है पहले उनका भरोसा तो जीतो बाद में आगे जाओ जब तक आप उनका भरोसा ही नहीं जीत पा रहे हो आप उन्हीं के बच्चों को वहां जो मिलिटेंसी क्रिएट हो रही है वो देखना है कौन लोकल है जब तक हमने हम उन पे कोई भी मतलब ये ऑपरेशन करते हैं दूसरे लोग इजीली उनको मैनिपुलेट करते हैं अपनी तरफ ले जाते हैं और जब वहां से होता है तो यहां के लोग उनको मैनिपुलेट करके अपनी तरफ ले जाते हैं कोई उनको वो मतलब वे आउट दे दो ना कि वो कहां जाए उनको एक एब्सोल्यूट टर्म्स में एक एब्सोल्यूट सॉल्यूशन दे दो कि अलोंग विद होम दे आर सेफ विक्रम जीत आई थिंक फर्स्टली वी हैव टू अंडरस्टैंड एक बड़ी क्लियर गल है कि पाकिस्तान एट द मोमेंट टेंशनज नू विद इन थ्रैशहोल्ड लिमिट्स लियाना चाहता है क्योंकि उन्हें पता है कि अगर कन्वेंशनली वो इंडिया नाल आमने सामने टक्कर करता है पाकिस्तान सस्टेन नहीं कर सकता सो आई एग्री कि दे वॉन्ट टेंशन बिटवीन इंडिया एंड पाकिस्तान बट एट द मोमेंट जिहड़ियां टेंशन ज़्यादा एसकलेट कर रही पाकिस्तान अंदरों नहीं चाहता कि इन्नी सो दे वॉन्ट सम डिफ्यूजन ऑफ टेंशन इंडिया भी एट द मोमेंट डिफ्यूजन ऑफ टेंशन चाहता है क्योंकि मोदी जी की एक बड़ी वड्डी इलेक्शन अगे आ रही है और अगर ये एस्केलेटरी लैडर तो इन्नी ज़्यादा गल बढ़ जाती है तो मोदी लीली एक पोलिटिकली एडवर्स एक क्योंकि आज देखो इंडिया का सारा कुछ इलेक्शन जुड़िया हुआ लगता मैनू जो लगता है मेरा एक ही बड़ा जैश अटैक करता मैं खाली साहब ने सवाल किया जैशे मुहम्मद वालों अटैक किया जाता है जैशे मुहम्मद जिम्मेवारी लैंदा राइट वो दहशतगर्दी जथेबंदी है राइट उनका पोलिटिकल मोटिव की है मैं अपने दर्शकों को जरूर समझाना चाहता जैशे मुहम्मद का पोलिटिकल मोटिव एक बहुत ही क्लीयर मोटिव है वो देखते हैं कि मोदी की जिहड़ी हिंदुत्व पॉलिटिक्स है वह भारत को डिवाइड कर रही है और वह चाहते हैं कि मोदी साहब एक बार फिर इलैक्ट हो
और अगर मोदी साहब फिर इलैक्ट होंगे ने तो उन्हों की यह सोच है जो जैश ए मोहम्मद की कि होर दरम्यान साढ़े इंडियन विच डिवाइड बढ़ेगा। तुसी यह देखो कश्मीर विच इन्नी ज़्यादा एलियनेशन हुई है बिकॉज ऑफ द कश्मीर पॉलिसीज़ कि अज मुंडे उत्थे सुसाइड बॉम्बर बन के तैयार ने अपने आप नूं मारन लई। सो जिन्नी एलीनेशन होर वधूगी जिन्ना असी कश्मीरी नूं कुट्टांगे मारांगे गोलियां मारांगे उन्हां दे बच्चां दी अखां फोड़ांगे उन्नी सुसाइड बॉम्बर बनणगे। जिन्ने सुसाइड बॉम्बर बनेंगे जैश नूं रिक्रूटमेंट वधूगी। सो जो मेरी समझ है कि उन्हां दी इह जियोपोलिटिकल कैलकुलेशन है जैश दी कि मोदी सूट्स दी देयर एजेंडा बेस्ट बिकॉज अ पोलराइज डिवाइडेड इंडिया उन्हूं सूट करदा। ब्रिटिश कालो मैनू इस वाला जवाब चाहिए। ਇਹ ਸਾਰਾ ਪੋਲੀਟਿਕਸ ਨਾਲ ਜੋੜ ਕੇ ਅਸੀਂ ਡਿਬੇਟ ਨੂੰ ਕਿਤੇ ਅਸਲ ਮੁੱਦੇ ਤੋਂ ਭਟਕਾ ਤਾਂ ਨਹੀਂ ਰਹੇ? ਨਹੀਂ, ਸਾਰਾ ਕੁਝ ਪੋਲੀਟਿਕਸ ਨਾਲ ਨਹੀਂ ਜੁੜਿਆ। ਸਾਰਾ ਕੁਝ ਤਾਂ ਇਹ ਕਸ਼ਮੀਰ ਦੀ ਸਮੱਸਿਆ ਨਾਲ ਜੁੜਿਆ। ਉਹ 47-48 ਤੋਂ ਲੈ ਕੇ ਹੁਣ ਤੱਕਰ ਜੋ ਕੁਛ ਵੀ ਜਿੰਨੀਆਂ ਵੀ ਲੜਾਈਆਂ ਲੜੀਆਂ ਗਈਆਂ ਉਹ ਸਾਰੀਆਂ ਕਸ਼ਮੀਰ ਦੇ ਮੁੱਦੇ ਨੂੰ ਲੈ ਕੇ, ਇੱਥੋਂ ਤੱਕਰ ਕਿ ਇੱਕ ਸੈਨਾਮੁਖੀ ਸ਼ਰੀਫ ਨੇ ਜਨਰਲ ਸ਼ਰੀਫ ਨੇ ਕਹਿਤਾ ਸੀ ਕਸ਼ਮੀਰ ਤਾਂ ਸ਼ਾਹ ਰਾਗਾ ਪਾਕਿਸਤਾਨ ਦੀ। ਕਹਿਣ ਤੋਂ ਮਤਲਬ ਇਹ ਵੇ ਕਿ ਉੱਥੇ ਜੇ ਯੁਵਾ ਨੇਤਾ ਬੈਠੇ ਨੇ ਅਤੇ ਜੇ ਉੱਥੇ ਇਹ ਗੱਲ ਕਹੀ ਜਾਂਦੇ ਨੇ ਵਾਰ ਵਾਰ ਕੇ ਸਾਡੇ ਦੇ ਉੱਤੇ ਸਾਨੂੰ ਕੋਈ ਮਤਲਬ ਗਾਈਡ ਠੀਕ ਨਹੀਂ ਕਰ ਰਹੇ ਸਾਨੂੰ ਸਮਝਾਓ, ਗੱਲ ਤਾਂ ਸਾਰੀ ਇੱਥੇ ਵੇ ਕਿ ਜਿਹੜੇ ਉੱਥੋਂ ਦੇ ਨੌਜਵਾਨ ਨੇ ਜੇ ਉਹ ਗੁੰਮਰਾਹ ਕੀਤੇ ਜਾ ਰਹੇ ਨੇ ਤਾਂ ਕੌਣ ਕਰ ਰਿਹਾ? ਜਿਹੜੇ ਉੱਥੋਂ ਦੇ ਨੇਤਾ ਨੇ ਉਹ ਉਹਨਾਂ ਦੇ ਨਾਲ ਇਹਨਾਂ ਨੂੰ ਗੁੰਮਰਾਹ ਕਰ ਰਹੇ। ਪਰ ਜਿਹੜੇ ਗੱਲ ਤੁਸੀਂ ਕਹਿ ਰਹੇ ਹੋ ਕਸ਼ਮੀਰ ਦੇ ਮੁੱਦੇ ਲੜਾਈ ਲੜੀ ਜਾਂਦੀ ਹੈ ਹੁਣ ਤੱਕ ਜਿੰਨੀਆਂ ਲੜੀਆਂ ਗਈਆਂ, ਇਹ ਤਾਂ ਟੈਰਰ ਅਟੈਕ ਹੋਇਆ ਨਾ? ਇਹ ਟੈਰਰ ਅਟੈਕ ਤਾਂ ਠੀਕ ਹੈ, ਇਹ ਤੇ ਕਸ਼ਮੀਰ ਦੇ ਮੁੱਦੇ ਤਾਂ ਲੜੇ ਨਾ, ਇਹ ਤਾਂ ਦੇਸ਼ ਦੇ ਮੁੱਦੇ ਤੇ ਆ। ਇਹ ਤੇ ਹੈ, ਦੇਸ਼ ਦੇ ਮੁੱਦੇ, ਦੇਸ਼ ਨੂੰ, ਦੇਸ਼ ਦੇ ਜਵਾਨ ਆ ਨਾ, ਕਸ਼ਮੀਰ ਦੇ ਜਵਾਨ ਥੋੜੀ ਸੀ ਇਕੱਲੇ ਤੇ ਪੂਰੇ ਮੁਲਕ ਦੇ ਆ। ਕਸ਼ਮੀਰ 'ਚ ਕਰ ਇਸ ਕਰਕੇ ਰਹੇ ਨੇ, ਇਹ ਸਿਰਫ ਇਹ ਸੀਮਤ ਨਾ ਕਰੀਏ ਆਪਾਂ ਸਿਰਫ ਕਸ਼ਮੀਰ ਕਰਕੇ, ਪੂਰੇ ਦੇਸ਼ ਭਰ 'ਚ ਮੈਂ ਉਹੀ ਤਾਂ ਕਹਿ ਰਿਹਾ। 26-11 ਚ ਵੀ ਹੋਇਆ ਹਮਲਾ, ਜੇ ਕਿਤੇ ਕੋਈ ਜੇ ਪਾਰਲੀਮੈਂਟ ਦੇ ਉੱਤੇ ਹੋਇਆ ਤਾਂ ਇਹ ਸਾਰਾ ਜਿਹੜਾ ਹੈਗਾ ਉਹ ਤੇ ਮੈਂ ਇਹਨਾਂ ਦੀ ਗੱਲ ਕਰ ਰਿਹਾ ਸੀ ਨੌਜਵਾਨਾਂ ਦੀ, ਇਸ ਕਰਕੇ ਮੈਂ ਕੰਸਲਟ ਉਹਦੇ 'ਤੇ ਕਰ ਰਿਹਾ, ਟਾਰਗੇਟ ਉਹਨੂੰ ਬਣਾ ਰਿਹਾ ਕਿ ਬਈ ਕਸ਼ਮੀਰ ਕਰ। ਵੈਸੇ ਤਾਂ ਇਹ ਸਿਰਫ ਇੱਕ ਸੰਗਠਨ ਨਹੀਂ ਜੈਸ਼ ਏ ਮੁਹੰਮਦ, ਬਾਕੀ ਵੀ ਸੰਗਠਨ ਜਿਹੜੇ ਅੱਤਵਾਦ ਹੈ, ਮੇਨ ਅੱਤਵਾਦ ਜਿਹੜਾ ਹੈ ਉਹ ਭਾਰਤ ਵਰਸ਼ 'ਚ ਸਾਰੀ ਜਗ੍ਹਾ 'ਤੇ ਠਿਕਾਣੇ ਨੇ ਇਹਨਾਂ ਦੇ, ਭਾਵੇਂ ਹੈਦਰਾਬਾਦ ਹੋਏ, ਮੁੰਬਈ ਹੋਏ, ਦਿੱਲੀ ਹੋਏ, ਜਾਂ ਇੱਥੇ ਪੰਜਾਬ 'ਚ ਹੋਏ, ਅਤੇ ਜਾਂ ਕੋਈ ਚੰਡੀਗੜ੍ਹ 'ਚ ਹੋਏ। ਅਤੇ ਇਹ ਜਿਹੜਾ ਹੈ ਇਹ ਤਾਂ ਪੂਰੀ ਓਵਰਆਲ ਬਦਲਾ ਲੈਣ ਦੀ ਭਾਵਨਾ ਹੈ ਪਾਕਿਸਤਾਨ ਦੀ, ਔਰ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧੇ ਤੌਰ 'ਤੇ ਜੰਗ ਜਿੱਤ ਨਹੀਂ ਸਕਦੇ। ਇਸੇ ਕਰਕੇ ਉਹਨਾਂ ਨੇ ਇਹ ਸੋਚਿਆ ਰਸਤਾ ਕਿ ਗੁੰਮਰਾਹ ਕਰਕੇ ਇਹ ਜਿਹੜੀ ਲੋਕ ਛੁਪ ਕੇ ਪਾਕਿਸਤਾਨ ਡਰ ਗਿਆ। ਹਾਂਜੀ, ਤੁਹਾਨੂੰ ਲੱਗਦਾ ਪਾਕਿਸਤਾਨ ਡਰ ਗਿਆ? ਨਾ, ਪਾਕਿਸਤਾਨ ਨਹੀਂ ਡਰਦਾ, ਪਾਕਿਸਤਾਨ ਨਹੀਂ ਡਰੇਗਾ। ਉਹਨਾਂ ਨੇ ਆਪਣੀ ਇਹ ਚੀਜ਼ ਜੰਗ ਜਿਹੜੀ ਹੈ ਉਹ ਜਾਰੀ, ਜੰਗ ਮਤਲਬ ਆਹ ਜੰਗ ਜਿਹੜੀ ਹੁਣ ਪ੍ਰੋਕਸੀਵਾਰ ਕਰਨੀ ਹੈ, ਨਾਲੇ ਉਹਨਾਂ ਨੇ ਦੇਖੋ ਹਰ ਤਰੀਕੇ ਨਾਲ ਹੁਣ ਇਸ ਵੇਲੇ ਖਤਰਾ ਹੈਗਾ, ਸਿਰਫ ਇੱਥੇ ਨਹੀਂ ਹਵਾਈ ਏਅਰਪੋਰਟ ਨੂੰ ਖਤਰਾ, ਇੱਥੇ ਧਾਰਮਿਕ ਸਥਾਨਾਂ ਨੂੰ ਖਤਰਾ। ਇੱਥੇ ਅੱਜ ਪੰਜਾਬ ਦੇ ਗਵਰਨਰ ਚੰਡੀਗੜ੍ਹ ਐਰ ਸਟੇਸ਼ਨ ਨੇ ਕਹਿਤਾ ਮਾਲ ਬੰਦ ਕਰਦੇ, ਉਹ ਕਰਦੇ ਕਿਉਂ? ਇਹੋ ਜਿਹੀ ਸੂਚਨਾ ਮਿਲਦੀ ਹੈ ਕਿ ਕਿਤੇ ਵੀ ਕੁਛ ਵੀ ਉਹ ਕਰ ਸਕਦੇ ਨੇ ਉਹਨਾਂ ਦੇ। ਉਹ ਜਿਹੜਾ ਬੰਦਾ ਇੱਕ ਕੇ ਪੀ ਸਿੰਘ ਇਹ ਗੱਲ ਕਰਨੀ ਹੈ, ਜੇ ਉੱਥੇ ਮੁੰਬਈ 'ਤੇ ਬੈਠਾ ਇੱਕ ਹੋਟਲੇਅਰ ਕਹਿੰਦਾ ਕਿ ਜਿਹੜਾ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਲਾਏਗਾ ਉਹਨੂੰ 10% ਡਿਸਕਾਊਂਟ ਦੇਵਾਂਗੇ, ਅਤੇ ਇਹੋ ਕੁਛ ਕਸ਼ਮੀਰ ਜੇਕਰ ਹੋਇਆ ਤਾਂ ਕਿਉਂ ਨਹੀਂ ਇਹ ਚੈੱਕ ਕਰਦੇ? ਉਹਨਾਂ ਨੂੰ ਝੰਡੇ ਲਾ ਕੇ ਪਹਿਲਾਂ ਸਾਨੂੰ ਅੰਦਰੂਨੀ ਸਥਿਤੀ ਵੀ ਦੇਖਣੀ ਪਊਗੀ। ਬਿਲਕੁਲ, ਥੋੜ੍ਹਾ ਬ੍ਰੇਕ ਲੈ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਸਾਰੇ ਮੁੱਦਿਆਂ 'ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਡਿਬੇਟ ਹੋਵੇ, ਸੰਜੀਦਾ ਡਿਬੇਟ ਹੋਵੇ, ਅਤੇ ਗੱਲਬਾਤ ਨਾਲ ਹੀ ਮਸਲਾ ਹੱਲ ਹੋ ਸਕਦਾ। ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ ਹੈਗਾ। ਮੈਂ ਵਾਰ ਵਾਰ ਇਹ ਗੱਲ ਕਹੂੰਗਾ, ਜਦੋਂ ਤੀਕਰ ਇਹ ਤਣਾਅ ਵਾਲੀ ਸਥਿਤੀ ਰਹੂਗੀ ਅਸੀਂ ਇਸ ਮੁੱਦੇ ਨੂੰ ਨਹੀਂ ਛੱਡਾਂਗੇ। ਜੰਗ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ ਗਾ, ਦਹਿਸ਼ਤਗਰਦੀ ਦੇ ਖਿਲਾਫ ਡਟਣਾ ਪਵੇਗਾ। ਜੇ ਪਾਕਿਸਤਾਨ ਕਹਿੰਦਾ ਹੈਗਾ ਕਿ ਦਹਿਸ਼ਤਗਰਦੀ ਦੇ ਖਿਲਾਫ ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਹਾਂ, ਪਰ ਦਹਿਸ਼ਤਗਰਦਾਂ ਦਾ ਨਾਮ ਕਿਉਂ ਨਹੀਂ ਲੈਂਦਾ ਪਾਕਿਸਤਾਨ? ਸਵਾਲ ਇਹ ਹੈਗਾ ਪਾਕਿਸਤਾਨ ਦੀ ਦਹਿਸ਼ਤਗਰਦਾਂ 'ਤੇ ਪਾਲਿਸੀ ਹੈ ਕੀ ਹੈ? ਉਸ ਨੀਤੀ ਦਾ ਖੁਲਾਸਾ ਪਾਕਿਸਤਾਨ ਕਿਉਂ ਨਹੀਂ ਕਰਦਾ ਗਾ? ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜੇ ਬਿਆਨ ਦਿੰਦੇ ਆ, ਉਸਦੀ ਸਕ੍ਰਿਪਟ ਕੌਣ ਲਿਖਦਾ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਪੁੱਛਾਂਗੇ ਜ਼ਰੂਰ, ਅਤੇ ਪੰਜਾਬ ਦਾ ਹੈ ਕੀ ਕਸੂਰ? ਬ੍ਰੇਕ ਤੋਂ ਵਾਪਸ ਆ ਰਹੇ ਕਿਵੇਂ ਮੁੱਕੇਗਾ ਤਣਾਅ? ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਬਿਆਨ ਦੀ ਸਕ੍ਰਿਪਟ ਵਿੱਚ ਨਵਾਂ ਕੀ ਹੈਗਾ? ਮੁਹੰਮਦ ਖਾਲਿਦ, ਜਦੋਂ ਵੀ ਇਹੋ ਜਿਹੀ ਟੈਂਸ਼ਨ ਪੈਂਦੀ ਹੈ ਪੰਜਾਬ ਅਤੇ ਜੰਮੂ ਕਸ਼ਮੀਰ, ਜਿਹੜੇ ਸਾਡੇ ਸਰਹੱਦੀ ਇਲਾਕੇ ਹੈਗੇ ਆ, ਹੋਰ ਵੀ ਸਰਹੱਦੀ ਇਲਾਕੇ ਹੈਗੇ ਆ, ਪਰ ਪੰਜਾਬ ਅਤੇ ਜੰਮੂ ਕਸ਼ਮੀਰ ਜ਼ਿਆਦਾ ਉਹ ਟੈਂਸ਼ਨ 'ਚ ਆਉਂਦੇ ਹੈਗੇ ਆ, ਇਸ ਦੇ ਵਿੱਚ ਪੰਜਾਬ ਅਤੇ ਜੰਮੂ ਕਸ਼ਮੀਰ ਦਾ ਕਸੂਰ ਹੈ ਕੀ ਹੈ? ਦੇਖੋ, ਦੋ ਜਿਹੜੀ ਤੁਹਾਡਾ ਸਵਾਲ ਹੈ ਬਾਅਦ 'ਚ ਲੈਣਾ, ਪਹਿਲੀ ਚੀਜ਼ ਜਿਹੜੀ ਹੈਗੀ ਹੈ ਨਾ ਉਹ ਹੈਗੀ ਹੈ ਕਿ ਜਿਹੜਾ ਤੁਸੀਂ ਪਹਿਲਾਂ ਗੱਲ ਕਿਹਾ ਕਿ ਗੱਲਬਾਤ ਦਾ, ਗੱਲਬਾਤ ਦੇਖੋ ਦੋ ਲੈਵਲ 'ਤੇ ਹੋਣੀ ਚਾਹੀਦੀ ਹੈ। ਇੱਕ ਤਾਂ ਗੱਲਬਾਤ ਦੇਸ਼ਾਂ ਦੇ ਵਿੱਚ, ਦੂਸਰੇ ਗੱਲਬਾਤ ਵਿਦ ਇਨ ਦਾ ਕੰਟਰੀ।
ਜਿੰਨੇ ਵੀ ਸਟੇਕ ਹੋਲਡਰ ਜੰਮੂ ਕਸ਼ਮੀਰ ਦੇ ਵਿੱਚ ਹੈਗੇ ਹੈ, ਪੋਲੀਟੀਕਲ ਲੈਵਲ 'ਤੇ ਵੀ, ਹੁਰੀਅਤ ਵੀ, ਹੋਰ ਸਾਰੇ ਕੁਛ, ਉਹਨਾਂ ਦੇ ਨਾਲ ਗੱਲਬਾਤ ਦੇ ਦਰਵਾਜ਼ੇ ਖੋਲ੍ਹਣੇ ਚਾਹੀਦੇ ਹੈ, ਤਾਂ ਹੀ ਮਾਮਲਾ ਅੱਗੇ ਵੱਧ ਸਕਦਾ ਹੈ। ਅਗਰ ਤੁਸੀਂ ਕਹੋ ਕਿ ਗੱਲਬਾਤ ਨਹੀਂ, ਸਿਰਫ ਮਿਲੀਟਰਾਈਜੇਸ਼ਨ ਹੀ ਇੱਕ ਸੋਲਿਊਸ਼ਨ ਆ, ਉਹ ਸੋਲਿਊਸ਼ਨ ਨਹੀਂ ਹੈ। ਹੁਣ ਕਮਿੰਗ ਟੂ ਜਿਹੜਾ ਹੈਗਾ ਪੰਜਾਬ ਦਾ ਅਤੇ ਜੰਮੂ ਕਸ਼ਮੀਰ ਦਾ, ਅਤੇ ਉਹਦੇ ਨਾਲ ਰਾਜਸਥਾਨ ਵੀ ਜੁੜ ਜਾਂਦਾ ਜਾਂ ਗੁਜਰਾਤ ਵੀ ਜੁੜ ਜਾਂਦਾ, ਜਿਹੜੇ ਜਿਹੜੇ ਵੀ ਬਾਰਡਰਿੰਗ ਸਟੇਟਸ ਹੈਗੇ ਆ, ਬਾਰਡਰਿੰਗ ਸਟੇਟਸ ਜਿਹੜੇ ਹੈਗੇ ਆ ਉਹਨਾਂ ਦੀ ਆਪਣੀ ਵਿਡੰਬਨਾ ਹੁੰਦੀ ਹੈ। ਹਾਈਲੀ ਪਾਪੂਲੇਟਡ ਏਰੀਆਜ਼ ਹੈਗੇ ਆ, ਖਾਸ ਤੌਰ 'ਤੇ ਪੰਜਾਬ ਦੇ ਵਿੱਚ ਆਪਾਂ ਦੇਖੀਏ, ਸਾਰੇ ਹਾਈਲੀ ਪਾਪੂਲੇਟਡ ਏਰੀਆਜ਼ ਹੈਗੇ ਆ। ਉੱਥੇ ਜਿਹੜਾ ਜਿਹੜਾ ਬਾਰਡਰ ਏਰੀਆਜ਼ ਹੈ, ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ, ਉੱਥੇ ਕੋਈ ਪੋਸਟਿੰਗਾਂ ਟ੍ਰਾਂਸਫਰ ਨਹੀਂ ਕਰਵਾਉਣਾ ਚਾਹੁੰਦਾ, ਉੱਥੇ ਦੇ ਸਕੂਲਾਂ ਦਾ ਕੀ ਬੁਰਾ ਹਾਲ ਹੁੰਦਾ। ਇਹ ਮਤਲਬ ਜਿਹੜਾ ਹੈਗਾ ਟੋਟਲ ਜਿਹੜੀ ਕੋਲੈਟਰਲ ਡੈਮੇਜ ਹੁੰਦੀ ਹੈ ਇੱਕ ਬਾਰਡਰ ਏਰੀਆ ਦੇ ਲੋਕਾਂ ਦੀ, ਉੱਥੇ ਦੇ ਐਗਰੀਕਲਚਰ ਦਾ ਬੁਰਾ ਹਾਲ ਹੁੰਦਾ, ਉੱਥੇ ਇੰਡਸਟਰੀਲਾਈਜੇਸ਼ਨ ਹੁੰਦੀ, ਉਹ ਸਾਰਾ ਕੁਛ ਵੀ ਹੋ ਰਿਹਾ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਟੈਨਸ਼ਨਸ ਤਾਂ ਬਾਰਡਰ 'ਤੇ ਰਹਿੰਦੀਆਂ ਰਹਿੰਦੀਆਂ, ਸਿਰਫ ਵਾਰ ਟਾਈਮ ਨਹੀਂ, ਪੀਸ ਟਾਈਮ ਦੇ ਵਿੱਚ ਵੀ ਸੀਜ਼ ਫਾਇਰ ਵਾਇਲੇਸ਼ਨਸ ਇੰਨੀਆਂ ਜ਼ਿਆਦਾ ਹੁੰਦੀਆਂ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਹਰ ਚੌਥੇ ਦਿਨ ਆਪਣੇ ਸਮਾਨ ਜਿਹੜਾ ਹੈਗਾ ਉਹ ਆਪਣੇ ਟਰੱਕਾਂ 'ਚ ਵਹੀਕਲ ਦੇ ਵਿੱਚ ਪਾ ਕੇ ਸੇਫ ਸਥਾਨਾਂ 'ਤੇ ਜਾਣਾ ਪੈਂਦਾ ਜਾਂ ਉਹ ਬਣਾਉਣੇ ਪੈਂਦੇ ਆ। ਤੁਸੀਂ ਦੇਖੋ ਉਹਦਾ ਫਾਈਨੈਂਸ਼ਲੀ ਕਿੰਨਾ ਲੋਸ ਹੁੰਦਾ ਉਹਨੂੰ ਲੋਕਾਂ ਨੂੰ, ਔਰ ਸਟੇਟ ਨੂੰ ਕਿੰਨਾ ਜ਼ਿਆਦਾ ਲੋਸ ਹੁੰਦਾ ਉਹਦੇ ਉੱਪਰ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਸ਼ਮੀਰ ਨੂੰ, ਜੰਮੂ ਕਸ਼ਮੀਰ ਨੂੰ ਵੰਡ ਕੇ ਨਹੀਂ ਦੇਖਣਾ ਚਾਹੁੰਦਾ ਸੀ ਦੇਸ਼ ਤੋਂ। ਹਾਂ, ਮੇਰਾ ਸਵਾਲ ਬੜਾ ਸਿੱਧਾ ਹੈਗਾ ਕਿ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਟੈਨਸ਼ਨ ਰਹਿੰਦੀ ਹੈਗੀ ਆ, ਜਿਹੜੇ ਸਾਡੇ ਲੋਕ ਸਟੂਡੀਓ 'ਚ ਬਹਿੰਦੇ ਹੈਗੇ ਆ, ਮੈਂ ਮੀਡੀਆ, ਜਿਹੜਾ ਮੀਡੀਆ ਤੋਂ ਸਵਾਲ ਤੁਸੀਂ ਕੀਤਾ ਸੀ, ਮੈਂ ਉਹ ਸਵਾਲ ਨੂੰ ਵੀ ਲੈ ਕੇ ਆਉਣਾ ਚਾਹੁੰਦਾ, ਜਿਹੜੇ ਦਿੱਲੀ 'ਚ ਬੈਠੇ ਆ, ਨੋਇਡਾ ਬੈਠੇ ਆ, ਮੁੰਬਈ ਬੈਠੇ ਆ ਜਾਂ ਕਿਤੇ ਵੀ ਹੋਰ ਬੈਠੇ ਹੈਗੇ ਆ, ਉਹ ਸਿੱਧਾ ਇੱਕ ਐਲਾਨ ਕਰ ਦਿੰਦੇ ਆ ਜੰਗ ਹੋਣੀ ਚਾਹੀਦੀ ਹੈ। ਮੈਂ ਉਸ ਸਵਾਲ 'ਤੇ ਆਉਣਾ ਚਾਹੁੰਦਾ, ਉਸ ਸਵਾਲ ਦਾ ਮਤਲਬ ਹੈ ਕੀ ਆ? ਮੈਂ ਤੁਹਾਨੂੰ ਦੱਸਦਾ ਆ ਰਿਹਾ, ਮੈਂ ਆ ਰਿਹਾ ਕਿ ਜਿਸ ਵੇਲੇ ਇੱਕ ਤਾਂ ਹੈਗਾ ਕੁਛ ਮੀਡੀਆ ਹਾਊਸਿਸ ਦੀ ਤਾਂ ਇਹ ਪਾਲਿਸੀ ਬਣ ਚੁੱਕੀ ਹੈ ਕਿ ਜਿਸ ਵੇਲੇ ਸ਼ਾਮ ਨੂੰ ਕੋਈ ਵੀ ਡਿਬੇਟ ਹੁੰਦੀ ਹੈ, ਉਹ ਡਿਬੇਟ ਉਹ ਇਨਸ਼ੋਰ ਕਰਨ 'ਤੇ ਇੰਡੀਆ ਪਾਕਿਸਤਾਨ ਦੀ ਐਕਸਲ ਟੈਨਸ਼ਨਸ ਦੇ ਉੱਪਰ ਹੋਣੀ ਚਾਹੀਦੀ ਹੈ, ਔਰ ਉਹਦੇ ਵਿੱਚ ਇੱਕ ਪਾਕਿਸਤਾਨ ਦਾ ਬੰਦਾ ਲਿਆ ਕੇ ਬਿਠਾ ਲਿਆ, ਫਿਰ ਉਹਦੇ ਨਾਲ ਉਹਦੀ ਬੈਸ਼ਿੰਗ ਕਰਨੀ, ਉਹ ਸਾਰਾ ਕੁਝ ਚੱਲਦਾ। ਇਹ ਇੱਕ ਇਟ ਹੈਜ਼ ਬਿਕਮ ਏ ਹੋਬੀ, ਕਈ ਮੀਡੀਆ ਹਾਊਸਿਸ ਤਾਂ ਇਹ ਮਤਲਬ ਇਸ ਤੋਂ ਬਿਨਾਂ ਉਹਨਾਂ ਦੇ ਚੈਨਲ ਚੱਲ ਹੀ ਨਹੀਂ ਸਕਦੇ। ਦੂਸਰੇ ਜਿਵੇਂ ਹੁਣ ਟੈਨਸ਼ਨ ਹੋਈ ਹੈ, ਪਿਛਲੇ 3 ਦਿਨ ਤੋਂ ਆਪਾਂ ਦੇਖ ਰਹੇ ਹਾਂ, ਜਿਸ ਵੇਲੇ ਵੀ ਕੋਈ ਮਰਜ਼ੀ ਚੈਨਲ ਖੋਲ੍ਹ ਲਓ, ਉੱਥੇ ਬੰਦੇ ਬਿਠਾਏ ਹੋਏ ਆ ਜਿਹੜੇ ਕਿ ਵਾਰ ਕਰਾਈ ਜਿਹੜੀ ਹੈਗੀ ਆ, ਵਾਰ ਮੋਂਗਰਸ ਜਿਹੜੇ ਹੈਗੇ ਆ ਉਹ ਹੈਗੇ ਆ। ਮੈਂ ਇਹ ਚੀਜ਼ ਬੜੇ ਜ਼ਿੰਮੇਦਾਰੀ ਨਾਲ ਕਹਿੰਦਾ ਕਿ ਵਾਰ ਜਿਹੜਾ ਹੈਗਾ ਉਹ ਸੋਲਿਊਸ਼ਨ ਨਹੀਂ ਹੈ, ਟੈਨਸ਼ਨ ਸੋਲਿਊਸ਼ਨ ਨਹੀਂ ਹੈ, ਠੀਕ ਹੈ, ਔਰ ਵਾਰ ਜਿਹੜੀ ਹੈਗੀ ਹੈ ਉਹਨੂੰ ਖਤਮ ਕਰਕੇ ਪੀਸ ਵੱਲ ਜਾਣ ਵਾਸਤੇ ਹੀ ਸਾਰਿਆਂ ਸਾਰਿਆਂ ਦਾ ਭਲਾ ਹੈ, ਪਾਕਿਸਤਾਨ ਦਾ ਵੀ ਔਰ ਇੰਡੀਆ ਦਾ ਵੀ। ਵਿਕਰਮਜੀਤ, ਮੈਂ ਆ ਰਿਹਾ ਕਾਲੂ ਸਰ ਤੁਹਾਡੇ ਕੋਲ। ਵਿਕਰਮਜੀਤ, ਮੈਂ ਸਵਾਲ ਇਸ ਕਰਕੇ ਪੁੱਛਿਆ ਸੀਗਾ, ਅੱਜ ਸਰਹੱਦੀ ਖੇਤਰਾਂ ਤੋਂ ਜਿੰਨੇ ਵੀ ਸਾਡੇ ਕੋਲ ਬਿਆਨ ਆਏ ਹੈਗੇ ਆ, ਉਹਨਾਂ ਵਿੱਚੋਂ 2-3 ਸ਼ਖਸ ਇਹੋ ਜਿਹੇ ਸੀ ਜਿਨ੍ਹਾਂ ਨੇ ਕਿਹਾ ਕਿ ਸਾਡੇ ਇੱਥੇ ਪੂਰੀ ਸ਼ਾਂਤੀ ਹੈਗੀ ਆ, ਸਰਹੱਦ 'ਤੇ ਕੋਈ ਤਣਾਅ ਨਹੀਂ ਹੈਗਾ। ਉਹ ਕਹਿੰਦੇ ਜੇ ਤੁਸੀਂ ਟੀ ਵੀ ਲਾਉਂਦੇ ਆ ਨਾ ਸਾਨੂੰ ਟੈਨਸ਼ਨ ਪੈ ਜਾਂਦੀ, ਇਹਦਾ ਮਤਲਬ ਕੀ ਹੈ? ਨਹੀਂ, ਉਹ ਗੱਲ ਉਹੀ ਕਿ ਮੀਡੀਆ ਦੇ ਐਸੇ ਕੋਈ ਇਨਫਲੂਐਂਸ਼ੀਅਲ ਸੈਕਸ਼ਨਸ ਨੇ ਵਿਦ ਇਨ ਮੇਨ ਸਟ੍ਰੀਮ ਮੀਡੀਆ ਐਂਡ ਸੋਸ਼ਲ ਮੀਡੀਆ ਦੇ ਨਾਲ ਵੀ ਇੱਕ ਬੜਾ ਔਰਗਨਾਈਜ਼ ਪ੍ਰੋਜੈਕਟ ਚੱਲ ਰਿਹਾ ਕਿ ਟੈਨਸ਼ਨਸ ਨੂੰ ਐਸਕਲੇਟ ਕਰਨ ਦਾ। ਔਰ ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਇਹ ਹੁੰਦਾ ਕਿ ਇੱਕ ਡਿਵਾਈਡ ਬਣਦਾ ਮੀਡੀਆ ਦੇ ਥਰੂ, ਵੈਦਰ ਇਟ ਇਜ਼ ਇੰਡੀਆ ਵਰਸਿਸ ਪਾਕਿਸਤਾਨ, ਵੈਦਰ ਇਟ ਇਜ਼ ਇੰਡੀਆ ਵਰਸਿਸ ਕਸ਼ਮੀਰ, ਵੈਦਰ ਇਟ ਇਜ਼ ਹਿੰਦੂ ਵਰਸਿਸ ਮੁਸਲਿਮ, ਵੈਦਰ ਔਨ ਸੋਸ਼ਲ ਮੀਡੀਆ ਜਿਹੜੀ ਹੁਣ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੇ ਗੱਲ ਚੱਲਦੀ ਹੈ ਕਿ ਮੁਸਲਿਮ ਸਿੱਖ ਭਾਈ ਭਾਈ ਅਗੇਂਸਟ ਹਿੰਦੁਤਵਾ, ਇੱਕ ਨਵਾਂ ਇਹਨਾਂ ਨੇ ਪੋਲਰਾਈਜੇਸ਼ਨ ਵੀ ਸ਼ੁਰੂ ਕੀਤਾ, ਵਿਚ ਇਜ਼ ਆਈ ਥਿੰਕ ਅਗੇਨ ਅ ਵੈਰੀ ਬੈਡ ਥਿੰਗ ਫੋਰ ਇੰਡੀਆ। ਉਹ ਇਹ ਸਾਰੀਆਂ ਪੋਲਰਾਈਜੇਸ਼ਨ ਸ਼ੁਰੂ ਕਰ ਦਿੰਦੇ ਨੇ, ਔਰ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਪਿੱਛੇ ਬੜੀਆਂ ਵੱਡੀਆਂ ਫੋਰਸਿਸ ਬੈਠੀਆਂ ਨੇ ਜੋ ਉਹ ਤੋਂ ਪੋਲੀਟੀਕਲੀ ਗੇਨ ਕਰਦੀਆਂ ਨੇ, ਆਈਡੀਓਲੋਜੀਕਲੀ ਗੇਨ ਕਰਦੀਆਂ ਨੇ, ਔਰ ਉਹਨਾਂ ਦਾ ਜਿਹੜਾ ਅਸਲੀ ਰੂਪ ਹੈ ਉਹ ਟੱਕਿਆ ਰਹਿੰਦਾ, ਔਰ ਉਹ ਸਿਰਫ ਇੰਡੀਆ ਵਿੱਚ ਨਹੀਂ, ਉਹ ਪਾਕਿਸਤਾਨ ਵਿੱਚ ਵੀ ਬੈਠਾ, ਪਾਕਿਸਤਾਨ ਵਿੱਚ ਵੀ ਹੋ ਰਿਹਾ। ਕਾਲੂ ਸਰ, ਮੈਂ ਇਹ ਸਵਾਲ ਜਿਹੜਾ ਕੀਤਾ ਸੀਗਾ ਉਸ ਦੇ ਵਿੱਚ ਵਾਲੇ, ਤੁਸੀਂ ਇੱਕ ਡਿਫੈਂਸ ਦੇ ਜਾਣਕਾਰ ਹੋ, ਸੁਰੱਖਿਆ ਅਮਲਾ ਕੀ ਕੀ ਸਮਝਦਾ ਹੈਗਾ ਕਿ ਜੋ ਚੀਜ਼ਾਂ ਪਰੋਸੀਆਂ ਜਾ ਰਹੀਆਂ ਸੋਸ਼ਲ ਮੀਡੀਆ 'ਤੇ, ਮੀਡੀਆ 'ਤੇ, ਉਸ ਦੇ ਵਿਚਾਲੇ ਸੁਰੱਖਿਆ ਅਮਲਾ ਕਿੱਥੇ ਜਾ ਖੜਦਾ? ਮੈਂ ਇੱਕ ਰਿਟਾਇਰਡ ਆਰਮੀ ਅਫਸਰ ਨਾਲ ਗੱਲ ਕਰਦਾ ਪਿਆ ਸੀਗਾ, ਵੈਸੇ ਤਾਂ ਰਿਟਾਇਰਡ, ਉਹ ਕਹਿੰਦੇ ਸਾਨੂੰ ਕਦੇ ਨਾ ਕਿਹਾ ਕਰੋ। ਉਹ ਇਹ ਗੱਲ ਕਹਿੰਦੇ ਹੈਗੇ ਆ ਕਿ ਫੌਜ ਦਾ ਚੋਣਾਂ ਨਾਲ ਕੀ ਲੈਣਾ ਦੇਣਾ, ਫੌਜ ਤਾਂ ਆਪਦਾ ਕੰਮ ਕਰ ਰਹੀ ਹੈ, ਪਰ ਅਸੀਂ ਫੌਜ ਦੀ ਹਰ ਕਾਰਵਾਈ ਨੂੰ ਸਿਆਸਤ ਨਾਲ ਜੋੜ ਕੇ ਦੇਖਦੇ ਪਏ ਹਾਂ, ਚਾਹੇ ਪਾਕਿਸਤਾਨ ਵਾਲੇ ਪਾਸੋਂ ਦੇਖਦੇ ਪਈ ਹੋਈ ਹੈ, ਚਾਹੇ ਅਸੀਂ ਇੱਥੇ ਚਰਚਾ ਕਰਦੇ ਪਈ ਹੋਈ ਹੈ, ਇੱਥੇ ਵੀ ਚਰਚਾ ਆ ਕੇ ਚੋਣਾਂ ਨਾਲ ਨਿਕਲਦੀ ਪਈ ਹੈ, ਕਿਉਂ? ਉਹ ਇਸ ਕਰਕੇ ਅਫਸੋਸ ਦੀ ਗੱਲ ਹੈ ਕਿ ਸਾਡੇ ਫੌਜ ਦਾ ਜਿਹੜਾ ਸਿਧਾਂਤ, ਜਿਹੜਾ ਮੂਲ ਸਿਧਾਂਤ ਸੀ ਜਿੱਥੇ ਖੜੀ ਹੋਈ, ਉਹ ਗੈਰ ਸਿਆਸੀ ਸੀਗੀ, ਆ ਪੋਲੀਟੀਕਲ ਜਿਹਨੂੰ ਕਹਿੰਦੇ ਨੇ। ਮਗਰ ਸਾਡੇ ਹੁਣ ਕੁਛ ਇੱਕ ਇਹੋ ਜਿਹੇ ਜਰਨੈਲ ਵੀ ਆਏ ਜਿਹੜੇ ਕਿ ਫੌਜ ਦੇ ਇਹੋ ਜਿਹੇ ਬਿਆਨਬਾਜ਼ੀ ਕਰਦੇ ਨੇ
जिहड़े कि जवान नहीं समझते हैं थले वाले समझते हैं जिहड़े सियासी कर नाल जुड़े ने इस वास्ते उह प्रभाव पैंदा है। यह तो है ही है चैनलों के उत्ते मगर असली स्थिति यह वे कि जम्मू कश्मीर च जो तुसी गल कह दे हो वह तो जंग हंडा रहे ने रोजदारी फायरिंग उत्थे जम्मू सांबा च हुंदी है उत्थे वह ठीक है उन्होंने जो ज़्यादा हुंदी है पिछे कैंपेन लैंदे ने पंजाब दे विच इस किस्म का माहौल पैदा किया जा रहा है। पर इत्थे देखो जे कोई देहरादून तो किसी ने कोई गुनाह किया है तो उन्होंने ज नहीं भी किया उन्होंने धक्ता है तो पंजाबियों ने उन्होंने जी आया क्या तो उन्होंने जी आया क्या पंजाब के मुख्यमंत्री ने कहा है कि मैं यकीन कराँगा कोई जिहड़ा भी मुस्लिम भाईचारे का तुहाडे वास्ते ये कहना चाहुंदा मैं कि भाईचारे का कोई भी इहो जिहा लड़का हैगा असीं उन्हें पूरी इत्थे पूरी सिक्योरिटी देंगे और इत्थे मोहाली दे विच उन्होंने दिता इत्थे एक किस्म का एक एक भाईचारक सांझ दसण वास्ते नानक नाम लिओ सारा असीं गल कर रहे हाँ नाल नाल इत्थे असीं कोरीडोर की भी गल हो रही है तो ये इंसानियत है ये एक दूजे नाल प्यार मुहब्बत नाल रहण वाली गल है मगर उन्हें दो फाड़ करन वाली गल की जाती है जिहदा प्रभाव करतारपुर कोरीडोर ते भी पैण दी गल हो जाती है। इस वास्ते मैं कहना पहली गल दूजी गल पंजाब ने पिछलियां जंगां पैण दी जंग पूरे पंजाबियों ने सिर्फ फौजियां नहीं ट्रकां वालिया ने दूजिया ने अगे जाके अपने घर नहीं छड़े खबर देंदे रहे लीड करते रहे फौज पाकिस्तान अगे आ गई इस वास्ते तुहानू दसण दी लोड़ है भाईचारक सन वह जिहड़े बच्चे कश्मीर गए ने उन्होंने पुछो किदां उन्हां दी सेवा होई है किदां देख रही है गुरुद्वारा साहिब ਇਹ ਜਿਹੜਾ ਸੋਸ਼ਲ ਮੀਡੀਆ ਔਰ ਮੀਡੀਆ 'ਤੇ ਪੋਲਰਾਈਜੇਸ਼ਨ ਹੋ ਰਹੀ ਹੈ ਨਾ ਉਹਦੇ ਵਿੱਚ ਦੇਸ਼ ਦੇ ਜਿਹੜੇ ਮੇਨ ਰੀਅਲ ਇਸ਼ੂਜ਼ ਨੇ ਲਾਈਕ ਅਨਇੰਪਲੋਇਮੈਂਟ ਇੰਡਸਟਰੀਲਾਈਜੇਸ਼ਨ ਇਕਨੋਮੀ ਡੀਮੋਨਟਾਈਜੇਸ਼ਨ ਦੇ ਇਫੈਕਟਸ GST ਦੇ ਐਡਵਰਸ ਇਫੈਕਟਸ ਐਗਰੇਰੀਅਨ ਕ੍ਰਾਈਸਿਸ ਇਹ ਸਾਰੇ ਟੱਕ ਜਾਂਦੇ ਨੇ ਇਹ ਸਾਰੇ ਟੱਕ ਜਾਂਦੇ ਆ ਅਤੇ ਉਹਨਾਂ ਦੇ ਬੁਲਾਰੇ ਪਾਕਿਸਤਾਨੀ ਫੌਜ ਦੇ ਉਹ ਵੀ ਬੁਲਾਰੇ ਇਹ ਗੱਲ ਕਰੇ ਸੀ ਤਲੀਮ ਦੀ ਕੋਈ ਦਿੱਕਤ ਹੈ ਅਸੀਂ ਬੈਠ ਕੇ ਨਹੀਂ ਨਹੀਂ ਦੇਖੋ ਇਹ ਦੋਨਾਂ 'ਚ ਫਰਕ ਹੈ ਪਾਕਿਸਤਾਨ ਮੈਂ ਤੁਹਾਨੂੰ ਦੱਸਦਾ ਜਿੱਥੇ ਪਾਕਿਸਤਾਨ ਦੇ ਵਿੱਚ ਅਗਰ ਇਹ ਚੀਜ਼ ਹੋ ਰਹੀ ਹੈ ਇਹ ਸੁਭਾਵਿਕ ਹੈ ਕਿਉਂਕਿ ਉੱਥੇ ਸਟੇਟ ਦੀ ਨੇਚਰ ਹੀ ਇਸ ਤਰ੍ਹਾਂ ਦੀ ਹੈ ਲੇਕਿਨ ਸਾਡਾ ਜਿਹੜਾ ਸਟੇਟ ਹੈ ਉਹਦੇ ਵਿੱਚ ਇਹ ਚੀਜ਼ਾਂ ਨਹੀਂ ਸੀਗੀਆਂ ਇਹ ਰੀਸੈਂਟ ਓਰੀਜਨ ਹੈ ਕਿ ਜਿਹੜਾ ਹੈਗਾ ਆਰਮੀ ਦੇ ਜਾਂ ਡਿਫੈਂਸ ਫੋਰਸਿਸ ਦੇ ਐਕਸ਼ਨ ਦਾ ਪੋਲੀਟੀਕਲ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾਵੇ ਇਹ ਇੱਕ ਬੜੀ ਰੀਸੈਂਟ ਫਾਇਦਾ ਮੈਂ ਸਵਾਲ ਕਰ ਰਿਹਾ ਸੀਗਾ ਪਾਕਿਸਤਾਨੀ ਫੌਜ ਦੇ ਬੁਲਾਰੇ ਇਹ ਗੱਲ ਕਹਿ ਰਹੇ ਆ ਤਲੀਮ ਦੀ ਗੱਲ ਹੈਗੀ ਸਿਹਤ ਦੀ ਗੱਲ ਹੈ ਤੁਸੀਂ ਬੈਠ ਕੇ ਗੱਲਬਾਤ ਕਰ ਲੈਂਦੇ ਸਾਰੇ ਲੋਕ ਇਹਦਾ ਮਤਲਬ ਕੀ ਹੈ ਦੇਖੋ ਗੱਲ ਇਹ ਉੱਥੇ ਤਾਂ ਆਪਦੀ ਸਮੱਸਿਆ ਉਹਨਾਂ ਦੀ ਇੰਨੀ ਜ਼ਿਆਦਾ ਉਹਨਾਂ ਦੇਖੋ ਸਮੱਸਿਆ ਤਾਂ ਹਰ ਸਟੇਟ ਦੀਆਂ ਆਪਣੀਆਂ ਹਰ ਕੰਟਰੀ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਦੀਆਂ ਆਪਣੀਆਂ ਸਮੱਸਿਆ ਹੈ ਐਜੂਕੇਸ਼ਨ ਲਈ ਹਰ ਚੀਜ਼ ਦੇ ਵਿੱਚ ਉਹ ਆਪਣੇ ਨਾਲੋਂ ਬਹੁਤ ਜ਼ਿਆਦਾ ਪਿੱਛੇ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ ਹਨ ਲੇਕਿਨ ਜਿਸ ਵੇਲੇ ਉਹ ਇਹ ਗੱਲ ਕਹਿੰਦੇ ਆ ਉਹ ਵਿਦ ਇਨ ਦੇਅਰ ਕੰਟਰੀ ਕੁਛ ਮਰਜ਼ੀ ਕਰਨ ਜਿਸ ਵੇਲੇ ਬਾਇਲੇਟਰਲ ਡਿਸਕਸ਼ਨਸ ਹੋਣੇ ਆ ਬਾਇਲੇਟਰਲ ਡਿਸਕਸ਼ਨਸ ਦੀ ਨੇਚਰ ਡਿਫਰੈਂਟ ਹੁੰਦੀ ਹੈ ਉਹ ਸਾਰਾ ਜੀਓਪੋਲਿਟੀਕਲ ਤੇ ਡਿਫੈਂਸ ਦਾ ਜਿਹੜਾ ਐਨਵਾਇਰਨਮੈਂਟ ਹੈ ਉਹਨੂੰ ਸਾਹਮਣੇ ਰੱਖ ਕੇ ਕੀਤੀ ਜਾਊਗੀ ਠੀਕ ਹੈ ਫਹੀਮ ਮੈਂ ਬ੍ਰੇਕ ਲੈਣੀ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਨੂੰ ਕਸ਼ਮੀਰ ਦੇ ਵਿੱਚ ਜਿਹੜੇ ਪੱਥਰਬਾਜ਼ਾਂ ਦੀ ਗੱਲ ਹੁੰਦੀ ਉਹ ਪੱਥਰਬਾਜ਼ ਕਿੱਥੋਂ ਹੁੰਦੇ पत्थरबाज़ वहीं से आते हैं जिन पत्थरबाजों को कल पीटा गया होता है वो दूसरे दिन वो बाहर अपना एग्रेशन दिखाने के लिए पत्थर मारते हैं यही क्योंकि हमेशा क्या होता है कोई भी सिचुएशन हो फौज को गुस्सा भी आता है बाहर आके आम जनता को ही मारते हैं क्योंकि वहाँ जो इनकाउंटर साइट्स पे जो भी अंदर लड़ते हैं जो भी अंदर मतलब टेररिस्ट होते हैं जो भी होते हैं जिनका आर्मी के साथ मुकाबला होता है वो उन्हीं के भाई होते हैं जो पत्थर मारते हैं क्योंकि उन पर भी वही बीती होती है जो उन पर हो रही है क्योंकि उनको जब पीटा गया है फौज का कश्मीर च टेररिज्म कित्थों आ रहा है पाकिस्तान तो आ रहा है जां कश्मीर दे अंदरों आ रहा है कश्मीर च टेररिज्म आ रहा है अंदरों अपने आप आ रहा है क्योंकि जितना ऑपरेशन आएगा दूसरा देश उसको फिर जगह देता है कि भाई हम दे देते हैं जगह क्योंकि उनको पता है कि वहाँ कुछ गलत हो रहा है तो उनको बहुत इजीली होता है मैनिपुलेट करना किसी भी और मेन चीज़ है जैसे आज बड़गाम में प्लेन क्रैश हुआ यह एक माइनॉरिटी टारगेटिंग है चाहे पंजाब हो कश्मीर हो अभी माइनॉरिटी को टारगेट किया जाए गुजरात भी है राजस्थान भी है वो चीज़ वो जगह यूज़ नहीं हो रही है अभी अगर कोई यूज़ हो रहा है पंजाब और कश्मीर कश्मीर तो स्पेशली हो रहा है क्योंकि माइनॉरिटी है अभी मोदी गवर्नमेंट को दिखाना भी बहुत कुछ है तो उन चीजों को पॉलिटिशियन जो है वो डिफेंस का भी यूज कर रहे हैं इस गल दा फटाफट जवाब दे दो कश्मीर के अंदर टेररिज्म आ रहा है नहीं गल देखे मैं ये गल करना चाहना कि जेडी ये गल कर रहे माइनॉरिटी उच कोई शक नहीं जेडी घट गिनतियां वाले तो वह महसूस करते हैं पर मैं इन्हें पूछना चाहना वहीम साहब नेता ने कि जेड़ा कश्मीर के फौजी एक एक पुलिस वाला उतों का रहने वाला वह छुट्टी आता तो वह
ਦੂਜੇ ਬੱਚੇ ਉਹਦਾ ਕੀ ਕਸੂਰ ਹੈ, ਉਹਨੇ ਕਿਹੜੇ ਮਾਰੇ? ਹਾਂ ਬਿਲਕੁਲ, ਨਹੀਂ ਉਹ ਇੱਕ ਕਮਿਸ਼ਨ ਲੈਂਦਾ, ਉਹ ਇੱਕ ਮਿੰਟ ਆਇਆ, ਉਹ ਛੁੱਟੀ ਆਇਆ, ਉਹ ਆਪਣੇ ਕਿਸੇ ਭੈਣ ਭਰਾ ਦੇ ਵਿਆਹ 'ਤੇ ਆਇਆ, ਉਹਨੂੰ ਚੁਣ ਚੁਣ ਕੇ, ਉਹਦਾ ਕੀ ਕਸੂਰ ਹੈ? ਜਸਟ ਬਿਕੋਜ਼ ਉਹਨੂੰ ਨੌਕਰੀ ਮਿਲੀ ਹੈ, ਉਹ ਕੰਮ ਉੱਥੇ ਕਮਾਈ ਕਰ ਰਿਹਾ, ਜਾਂ ਉੱਥੇ ਪੁਲਿਸ ਵਾਲੇ ਜੇ ਕੋਈ ਕੰਮ ਕਰ ਰਹੇ, ਜੇ ਅੰਦਰ ਛੁਪੇ ਨੇ, ਤੇ ਉਹਨਾਂ ਨੂੰ ਤੁਹਾਡਾ ਕਿਉਂ ਨਹੀਂ ਸਾਥ ਦਿੰਦੇ ਤੁਸੀਂ? ਤੁਹਾਡੇ ਬੱਚੇ ਕਿਉਂ ਨਹੀਂ ਸਾਥ ਦਿੰਦੇ? ਜਿਹੜੇ ਇਹਨਾਂ ਦਾ ਕੀ ਕਸੂਰ ਹੈ? ਜੀ ਬਿਲਕੁਲ, ਸਿਕਿਉਰਿਟੀ ਪਰਸਨਲ ਕਾ ਕੋਈ ਕਸੂਰ ਨਹੀਂ, ਲੇਕਿਨ ਉਨਹੀ ਸਿਕਿਉਰਿਟੀ ਪਰਸਨਲ ਕੋ ਇੱਕ ਟੂਲ ਯੂਜ਼ ਕਰਤੀ ਹੈ ਵਹਾਂ ਪੇ ਗਵਰਨਮੈਂਟ, ਉਨਕੇ ਮਤਲਬ ਫੌਜ, ਮਤਲਬ ਵਹਾਂ ਲੋਕਲਸ ਕੇ ਖਿਲਾਫ, ਕਿਉਂਕਿ ਉਹ ਉਨਹੀ ਕੋ ਮਤਲਬ ਲੋਕਲਸ ਕੇ ਖਿਲਾਫ ਯੂਜ਼ ਕਰਤੀ ਹੈ, ਆਪਣੇ ਆਪ ਕੋ ਐਸਾਈਡ ਕਰਤੀ ਹੈ, ਤੋ ਉਸਸੇ ਕਿਆ ਹੋਤਾ ਹੈ, ਐਗਰੈਸ਼ਨ ਉਨਕੀ ਤਰਫ ਆ ਜਾਤਾ ਹੈ, ਤੋ ਯੇ ਤੋ ਨਾਰਮਲ ਬਾਤ ਹੈ, ਜਬ ਵੋ ਵਿਦਾਊਟ ਯੂਨੀਫਾਰਮ ਹੋਤੇ ਉਨਹੀ ਵਿਚਾਰੋਂ ਕੋ ਇੱਕ ਟੂਲ ਐਜ਼ ਅ ਟੂਲ ਯੂਜ਼ ਕੀਆ ਜਾਤਾ ਹੈ, ਮੇਰੇ ਆਪਣੇ ਘਰ ਸੇ ਵੀ ਮਤਲਬ ਪੁਲਿਸ ਮੈਂ ਹੈ, ਪਰ ਉਨ ਵੋ ਇਤਨੇ ਡਰੇ ਹੋਏ ਹੋਤੇ। ਟੈਰਰਿਜ਼ਮ ਪਾਕਿਸਤਾਨ ਓਕੂਪਾਈਡ ਕਸ਼ਮੀਰ ਚੋਂ ਆ ਰਿਹਾ ਹੈ। ਟੈਰਰਿਜ਼ਮ ਕੀ ਯਹਾਂ ਕਿਆ ਹੀ ਬਾਤ ਕਰੇ, ਆਪ ਦੇਖ ਲੀਜੀਏ, ਇਤਨਾ ਹਮ ਤੁਸੀਂ ਇਸ ਗੱਲ ਦਾ ਜਵਾਬ ਨਹੀਂ ਦੇ ਰਹੇ ਫਹੀਮ ਸਾਹਿਬ, ਕਿਉਂ ਜਵਾਬ ਨਹੀਂ ਦੇ ਰਹੇ? ਨਹੀਂ, ਟੈਰਰਿਜ਼ਮ ਕੀ ਮੈਂ ਯਹਾਂ ਬਾਤ, ਜੋ ਵੀ ਟੈਰਰਿਜ਼ਮ, ਤੁਸੀਂ ਅੱਧੀ ਗੱਲ ਕਲੀਅਰ ਰੱਖੋ ਨਾ, ਮਤਲਬ ਟੈਰਰਿਜ਼ਮ ਅਭੀ ਕਹਾਂ ਸੇ ਆ ਰਿਹਾ ਹੈ, ਕਿੱਥੋਂ ਆ ਰਿਹਾ ਹੈ ਟੈਰਰਿਜ਼ਮ? ਜਹਾਂ ਸੇ ਵੀ ਆ ਰਿਹਾ ਹੈ, ਹਮੇ ਤੋ ਕਿਆ ਹੀ ਕਰਨਾ ਹੈ, ਹਮਨੇ ਆਜ ਤੱਕ, ਹਮਨੇ ਮਤਲਬ ਅਭੀ ਕਸ਼ਮੀਰ ਕੀ ਬਾਤ ਕਰੇ, ਵਹਾਂ ਤੋ ਦੋਨੋਂ ਤਰਫ ਸੇ ਲੋਕ, ਪਾਕਿਸਤਾਨ ਓਕੂਪਾਈਡ ਕਸ਼ਮੀਰ ਮੈਂ ਸੇਮ ਸਿਚੁਏਸ਼ਨ ਹੈ, ਇੰਡੀਅਨ ਓਕੂਪਾਈਡ ਕਸ਼ਮੀਰ ਮੈਂ ਸੇਮ ਸਿਚੁਏਸ਼ਨ। ਫਹੀਮਉਦੀਨ ਜੀ, ਨਾਮ ਕਿਉਂ ਨਹੀਂ ਲੈਂਦੇ? ਯਹਾਂ ਪਰ ਸਿਚੁਏਸ਼ਨ ਡਿਫਰੈਂਟ, ਨਾਮ ਕਿਉਂ ਨਹੀਂ ਲੈਂਦੇ? ਯਹਾਂ ਪਰ ਸਿਚੁਏਸ਼ਨ ਡਿਫਰੈਂਟ, ਟੈਰਰਿਜ਼ਮ ਆ ਰਿਹਾ ਹੈ, ਤੁਸੀਂ ਨਾਮ ਕਿਉਂ ਨਹੀਂ ਲੈ ਰਹੇ? ਆਪ ਮਤਲਬ ਸਵਾਲ ਤੇ ਹੋਈ ਹੈ, ਨਹੀਂ ਨਹੀਂ, ਜੋ ਵੀ ਹੈ ਤਾਲਿਬਾਨ ਹੋ, ਜੈਸ਼ ਮੁਹੰਮਦ ਹੋ, ਦੇ ਆਰ ਦ ਟੈਰਰਿਸਟ ਆਰਗੇਨਾਈਜੇਸ਼ਨ ਫਹੀਮਉਦੀਨ ਜੀ, ਮਤਲਬ ਜੋ 2017 ਮੇਂ ਅਮਰਨਾਥ ਯਾਤਰੀਓਂ ਕੀ ਬਸ ਪਰ ਗੋਲੀ ਚਲਾਈ ਲਸ਼ਕਰ ਨੇ, ਜਿਸ ਮੇਂ ਕਸ਼ਮੀਰੀ ਵੀ ਟੈਰਰਿਸਟ ਥੇ ਔਰ ਪਾਕਿਸਤਾਨੀ ਵੀ ਥੇ। ਨਹੀਂ, ਉਹ ਨਿਹਾਤ ਕੋ, ਉਹ ਟੈਰਰਿਜ਼ਮ ਹੈ, ਉਹ ਤਾਂ ਓਪਨ ਟੈਰਰਿਜ਼ਮ ਹੈ। ਆਪ ਕੀ ਸੋਚਦੇ ਹੋ, ਉਸਕੋ ਜੋ ਪਿਲਗ੍ਰਿਮਸ, ਆਮ ਪਿਲਗ੍ਰਿਮ ਪਰ ਬਸ ਪਰ ਗੋਲੀ ਚਲਾਈ, ਉਹ ਤਾਂ ਟੋਟਲ ਟੈਰਰਿਜ਼ਮ ਹੈ, ਕਿਸੇ ਨਿਹਾਤ ਤੇ ਪਿਆ। ਉਹ ਟੈਰਰਿਜ਼ਮ ਕਿੱਥੋਂ ਆਉਂਦਾ, ਮੇਰਾ ਸਵਾਲ ਇਹ ਹੈ, ਉਹ ਟੈਰਰਿਜ਼ਮ ਕਿੱਥੋਂ ਆਉਂਦਾ? ਉਹ ਤਾਂ ਆਪਣੇ ਮਤਲਬ ਪਾਕਿਸਤਾਨ ਸਪਾਂਸਰ ਟੈਰਰਿਜ਼ਮ ਹੋ ਕਿ ਨਹੀਂ? ਪਾਕਿਸਤਾਨ ਨੇ ਕੀਤਾ ਜੀ ਬਿਲਕੁਲ, ਪਰ ਉਨਕੋ ਵਹਾਂ ਸਿਕਿਉਰਿਟੀ ਪੇ ਵੀ ਬੜੇ ਕੁਐਸਚਨਸ ਉੱਠ ਰਹੇ ਕਿ ਸਿਕਿਉਰਿਟੀ ਕਹਾਂ, ਸਿਕਿਉਰਿਟੀ ਕਹਾਂ ਥੀ ਵਹਾਂ ਪੇ, ਅਭੀ ਗਵਰਨਮੈਂਟ ਅਵੋਇਡ ਡਿਫਰੈਂਟ ਇਸ਼ੂ, ਉਹ ਵੀ ਇੱਕ ਡਿਫਰੈਂਟ ਇਸ਼ੂ, ਉਹ ਇੱਕ ਇੱਕ ਪੁਆਇੰਟ ਤੁਹਾਡਾ ਸਹੀ ਹੈ, ਅੰਦਰੂਨੀ ਸਥਿਤੀ ਵਿੱਚ ਕੋਈ ਸ਼ੱਕ ਨਹੀਂ, ਉਹ ਉਹਦਾ ਚ ਉਹ ਗੱਲ ਵੱਖਰੀ, ਪਰ ਕਿਉਂ ਕਿਉਂ ਇਹੋ ਜਿਹੀ ਘਟਨਾ ਵਾਪਰੀ, ਕਿਉਂਕਿ ਉਹਨਾਂ ਨੂੰ ਇਸ ਤਰੀਕੇ ਨਾਲ ਆਪ ਯੂਜ਼ ਕਿਉਂ ਹੋ ਰਹੇ ਹੈ, ਵਾਈ ਆਰ ਯੂ ਬੀਇੰਗ ਯੂਜ਼ਡ ਬਾਈ ਫੋਰ ਟੈਰਰਿਜ਼ਮ, ਉਹ ਕਿਉਂ ਉਹਦੇ ਕਿਉਂ ਕਾਬੂ ਚ, ਉਹਦੇ ਝਾਸੇ ਚ ਆ ਜਾਂਦੇ ਹੋ, ਜਿਹਨੂੰ ਕਹਿੰਦੇ ਆਪ ਪੜ੍ਹੇ ਲਿਖੇ ਹੋ, ਬਿਲਕੁਲ ਪੜ੍ਹੇ ਲਿਖੋ ਕੋ ਇਸ ਲਈ ਯੂਜ਼ ਕਰੇ, ਯਹਾਂ ਪੇ ਅਭੀ ਆਪਨੇ ਸਤੀ ਦੇਖੀ ਕਿ ਲੜਕੋਂ ਕੋ ਪੀਟਾ ਗਿਆ, ਉਹ ਦੇਖੋ ਉਹ ਕੌਨ ਸੀ ਮੈਂਟੈਲਿਟੀ, ਨਹੀਂ ਪਰ ਇਸਕਾ ਇਸਕਾ ਇਹ ਮਤਲਬ ਥੋੜਾ ਕਿ ਆਪ ਪਿਲਗ੍ਰਿਮਸ ਪਰ ਗੋਲੀ ਚਲਾ ਦੋ? ਨਹੀਂ ਨਹੀਂ, ਪਿਲਗ੍ਰਿਮਸ ਪੇ ਗੋਲੀ ਚਲਾਣਾ ਬਿਲਕੁਲ ਮਤਲਬ ਉਹ ਤਾਂ ਮਤਲਬ ਅਨਐਕਸੈਪਟੇਬਲ ਹੈ, ਉਹ ਤਾਂ ਟੈਰਰਿਜ਼ਮ ਹੈ, ਉਸਕੇ ਤਾਂ ਹਮ ਬਿਲਕੁਲ ਮਜ਼ਮਤ ਕਰਤੇ ਹੈ, ਲੇਕਿਨ ਹਮ ਉਨ ਲੋਗੋਂ ਕੋ, ਹਮ ਕਿਉਂ ਕਸ਼ਮੀਰੀਓਂ ਕੋ ਜਾਂ ਆਮ ਨਾਗਰਿਕ ਜੋ ਵੀ ਹਿੰਦੁਸਤਾਨ ਸੇ ਹੈ, ਉਨਕੋ ਹਮ ਕਿਉਂ ਯੂਜ਼ ਕਰ ਰਹੇ, ਉਸ ਪੇ ਬਾਤ ਕਰੇ ਨਾ ਕੋਈ, ਹਮ ਤਾਂ ਹਮੇਸ਼ਾ ਕਰਤੇ ਹੈ ਕਿ ਭਾਈ ਉਸਕੋ ਮਾਰਾ ਇਸਕੋ, ਪਰ ਇਹ ਆਮ ਆਦਮੀ ਜੋ ਵਿਚਾਰਾ ਬੀਚ ਮੇਂ ਮਰ ਰਹਾ ਹੈ, ਜਿਹੜੇ ਕਸ਼ਮੀਰ, ਜਿਹੜੇ ਕਸ਼ਮੀਰ ਤੁਸੀਂ ਰਹਿੰਦੇ ਹੋ, ਹਿੰਦੁਸਤਾਨ ਦਾ ਟੁੱਟਾ ਅੰਗ ਹੈ ਜਾਂ ਨਹੀਂ? ਜੀ ਹਮ ਤਾਂ ਹਮੇਸ਼ਾ ਕਹਤੇ, ਪਰ ਇਹ ਵੀ ਹਮੇ ਹਮੇਸ਼ਾ ਕਹਾ ਜਾਤਾ ਹੈ ਕਿ ਤੁਮ ਲੋਗ ਹੋ, ਇਹ ਤੋ ਮਤਲਬ ਤੁਸੀਂ ਆਪਦੇ ਆਪ ਨੂੰ ਵੱਖ ਕਰਕੇ ਕੋ ਦੇਖਦੇ ਪਏ ਹੋ, ਅੱਜ ਦੀ ਸਥਿਤੀ ਵਿੱਚ ਵੀ ਤੁਸੀਂ ਆਪਦੇ ਆਪ ਨੂੰ ਵੱਖ ਕਰਕੇ ਦੇਖਦੇ ਪਏ ਹੋ? ਬਿਲਕੁਲ, ਅੱਜ ਤਾਂ ਸਾਨੂੰ ਇੱਕਜੁੱਟ ਹੋਣਾ ਚਾਹੀਦਾ। ਮੈਂ ਬਾਤ ਕਰੂੰਗਾ, ਹਮ ਏਅਰਪੋਰਟ ਪੇ ਜਾਤੇ ਹੈ, ਅਗਰ ਹਮਾਰੇ ਆਈਡੈਂਟੀ ਪੇ ਲਿਖਾ ਹੋਤਾ ਹੈ ਕਸ਼ਮੀਰ, ਹਮੇ ਡਬਲ ਚੈਕਿੰਗ ਕਿਉਂ ਹੋ ਜਾਤੇ, ਵਹੀਂ ਪੇ ਦੇਖੋ ਨਾ ਕਿ ਹਮੇ ਤੋ ਵਹੀ ਡਿਸਕ੍ਰਿਮੀਨੇਟ ਕੀਆ ਜਾਤਾ ਹੈ, ਹਮੇ ਤੋ ਬਿਲਕੁਲ ਆਨ ਦਿਨ ਬੇਸਿਸ ਆਫ ਆਵਰ ਨੇਮਸ ਹਮੇ ਡਿਸਕ੍ਰਿਮੀਨੇਸ਼ਨ ਮਿਲਤੇ, ਤੋ ਹਮੇ ਫੀਲਿੰਗ ਮੁੱਦੇ ਦਾ ਥੋੜਾ ਮੈਨੂੰ ਲੱਗਦਾ ਪਟਕ ਜਾਵਾਂਗੇ, ਮੈਨੂੰ ਲੱਗਦਾ ਮੈਨੂੰ ਪਟਕ ਜਾਵਾਂਗੇ, ਤੁਹਾਡੇ ਇਸ਼ੂਸ ਹੋਰ ਹੈਗੇ ਆ, ਉਹਨਾਂ ਦੀ ਚਰਚਾ ਵੀ ਕਰਨੀ ਬਣਦੀ ਹੈਗੀ, ਵੱਖਰੀ ਡਿਬੇਟ ਕਰਾਂਗੇ ਉਹਨਾਂ ਤੇ, ਦੇਖੋ ਵਾਪਸ ਆਵਾਂਗੇ। ਸਵਾਲ ਇਹ ਹੋਵੇਗਾ ਕਿ ਪਾਕਿਸਤਾਨ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਦੇ ਵਿੱਚ ਭਾਰਤ ਕਾਮਯਾਬ ਹੋ ਸਕੇਗਾ ਕਿ ਨਹੀਂ ਹੋ ਸਕੇਗਾ, ਜੇ ਚਾਈਨਾ ਦੀ ਗੱਲ ਕੀਤੀ ਜਾਵੇ, ਅਮਰੀਕਾ ਦੀ ਗੱਲ ਕੀਤੀ ਜਾਵੇ, OIC ਦੀ ਗੱਲ ਕੀਤੀ ਜਾਵੇ, P5 ਦੀ ਗੱਲ ਕੀਤੀ ਜਾਵੇ, UN ਦੀ ਗੱਲ ਕੀਤੀ ਜਾਵੇ, ਉੱਥੇ ਪਾਕਿਸਤਾਨ ਕਿੱਥੇ ਸਟੈਂਡ ਕਰਦਾ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਕਿਵੇਂ ਮੁੱਖ ਘਟਨਾ ਅਸੀਂ ਕੋ ਗੱਲ ਕਰ ਰਹੇ ਹਾਂ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਬਿਆਨ ਦੀ ਸਕ੍ਰਿਪਟ ਵਿੱਚ ਨਵਾਂ ਕੀਆ ਗਿਆ। ਮੁਹੰਮਦ ਖਾਲਿਦ ਸਾਹਿਬ ਜੀ, ਇਮਰਾਨ ਖਾਨ ਸਾਹਿਬ ਜਦੋਂ ਇਹ ਗੱਲ ਕਹਿੰਦੇ ਆ ਕਿ ਹਮਾਰੀ ਮਜਬੂਰੀ ਹੋ ਗਈ ਸੀ, ਮਜਬੂਰੀ ਇਹਨਾਂ ਦੀ ਦਹਿਸ਼ਤਗਰਦੀ ਦੇ ਖਿਲਾਫ ਕਿਉਂ ਨਹੀਂ ਬਣਦੀ ਪਈ? ਦੇਖੋ, ਇਮਰਾਨ ਖਾਨ ਦੇ ਦੋ ਜਿਹੜੇ ਬਿਆਨ ਆਏ ਹੈ ਪੁਲਵਾਮਾ ਤੋਂ ਬਾਅਦ ਅਤੇ ਹੁਣ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਰਿਟੈਲੀਏਸ਼ਨ ਬਾਰੇ ਸੋਚਾਂਗੇ ਨਹੀਂ, ਰਿਟੈਲੀਏਸ਼ਨ ਕਰਾਂਗੇ। ਇਹਦੇ ਵਿੱਚ ਕੀ ਬਿਆਨ ਆ ਰਿਹਾ ਕਿ ਸਾਡੀ ਮਜਬੂਰੀ ਹੋਊਗੀ? ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਹੈ। ਦੂਸਰੀ ਚੀਜ਼ ਇਹ ਹੈਗੀ ਹੈ, ਇਮਰਾਨ ਖਾਨ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਕਿ ਇਮਰਾਨ ਖਾਨ ਜੋ ਗੱਲ ਕਰ ਰਿਹਾ ਹੈ ਉਹਦੇ ਵਿੱਚ ਤੁਹਾਨੂੰ ਪਤਾ ਪਿਛਲਾ ਜਿਹੜਾ
ਉਹ ਆਰਮੀ ਨੇ ਦੱਸਣਾ ਬਿਲਕੁਲ ਨਹੀਂ ਕਠਪੁਤਲੇ ਵੀ ਨਹੀਂ ਹੈ ਲੇਕਿਨ ਜਿਹੜਾ ਇਹ ਇਸ਼ੂ ਹੈ ਡਿਫੈਂਸ ਦਾ ਇਸ਼ੂ ਹੈ ਇਸ ਇਸ਼ੂ ਦੇ ਵਿੱਚ ਤਾਂ ਉਹ ਉਹੀ ਗੱਲ ਕਰੇਗਾ ਜੋ ਉੱਥੇ ਦੀ ਆਰਮੀ ਜਾਂ ਉੱਥੇ ਦੀ ਜਿਹੜੀ ਡੀਪ ਸਟੇਟ ਚਾਹੁੰਦੀ ਹੈ ਮੈਂ ਕਿਹਾ ਜੀ ਮੈਂ ਤਾਂ ਇਮਰਾਨ ਖਾਨ ਦੇ ਇਸ ਬਿਆਨ ਨੂੰ ਇੱਕ ਪਲੋਏ ਮੰਨ ਰਿਹਾ ਇਨ ਦਾ ਸੈਂਸ ਕਿ ਇਮਰਾਨ ਖਾਨ ਆਪਣਾ ਇੱਕ ਡਿਫਰੈਂਟ ਜਿਹੜਾ ਫੇਸ ਪੇਸ਼ ਕਰਨਾ ਚਾਹੁੰਦਾ ਹੈ ਹਾਲਾਂਕਿ ਉੱਥੇ ਦਾ ਜਿਹੜਾ ਆਈ ਐੱਸ ਆਈ ਹੈ ਡੀਪ ਸਟੇਟ ਹੈ ਉਹਦੇ ਮੰਤਵ ਜਿਹੜਾ ਹੈਗਾ ਬਿਲਕੁਲ ਡਿਫਰੈਂਟ ਹੈ ਬਿਲਕੁਲ ਡਿਫਰੈਂਟ ਹੈ ਵਿਕਰਮਜੀਤ ਮੈਂ ਸਵਾਲ ਛੱਡ ਕੇ ਗਿਆ ਸੀ ਅਮਰੀਕਾ ਚੀਨ ਓ ਆਈ ਸੀ ਪੀ 5 ਅਤੇ ਯੂ ਐੱਨ ਇਸ ਪੂਰੇ ਮਸਲੇ 'ਤੇ ਕਿਹੜੇ ਪੇਜ 'ਤੇ ਖੜ੍ਹੇ ਆ ਬਹੁਤ ਸੰਖੇਪ ਦੇਖੋ ਓ ਆਈ ਸੀ ਨੇ ਕੰਡੈਮ ਕੀਤਾ ਇੰਡੀਆ ਦਾ ਏਅਰ ਸਟ੍ਰਾਈਕ ਓ ਆਈ ਸੀ ਦੀ ਜਨਰਲ ਸੈਕਟਰੀ ਉਹਨਾਂ ਦਾ ਇੱਕ ਕੰਡੈਮਨੇਸ਼ਨ ਆਈ ਹੈ ਵਿਚ ਆਈ ਥਿੰਕ ਵਨ ਆਫ ਦ ਫਿਊ ਔਰਗਨਾਈਜੇਸ਼ਨਸ ਔਰ ਬਲੋਕਸ ਔਫ ਮੇਜਰ ਪਾਵਰਸ ਜਿਨ੍ਹਾਂ ਨੇ ਉਹਨੂੰ ਕੰਡੈਮ ਕੀਤਾ ਬਟ ਓਵਰਆਲ ਯੂ ਐੱਨ ਦੇ ਪੀ 5 ਦੇਖ ਲਓ ਤੁਸੀਂ ਯੂਰੋਪੀਅਨ ਯੂਨੀਅਨ ਦਾ ਦੇਖ ਲਓ ਤੁਸੀਂ ਦੇਖ ਲਓ ਯੂ ਕੇ ਦੀ ਸਟੇਟਮੈਂਟ ਉਹ ਕਹਿ ਰਹੇ ਨੇ ਕਿ ਡੀ ਐਸਕਲੇਟ ਟੈਨਸ਼ਨ ਸੂਟਸ ਬਿਲਕੁਲ ਜੋ ਇਮਰਾਨ ਕਹਿ ਰਿਹਾ ਕਿ ਹੁਣ ਗੱਲਬਾਤ ਆ ਗਈ ਹੈ ਸਾਰੇ ਮੋਰ ਲੈਸ ਗੱਲ ਕਰ ਰਹੇ ਨੇ ਕਿ ਇੰਡੀਆ ਔਰ ਪਾਕਿਸਤਾਨ ਕਹਿੰਦਾ ਪਿਆ ਵੀ ਟੈਰਰਿਜ਼ਮ ਨੂੰ ਖਤਮ ਕੀਤਾ ਜਾਵੇ ਪਾਕਿਸਤਾਨ ਟੈਰਰਿਜ਼ਮ ਨੂੰ ਖਤਮ ਕਰੇ ਇਹ ਗੱਲ ਕੋਈ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਉਹ ਕਹਿ ਰਹੇ ਨੇ ਕਿ ਦੇਖੋ ਆਸਟ੍ਰੇਲੀਆ ਦੀ ਸਟੇਟਮੈਂਟ ਬੜੀ ਕਲੀਅਰ ਹੈ ਕਿ ਨਿਊਜ਼ੀਲੈਂਡ ਦੀ ਪਾਰਲੀਮੈਂਟ ਨੇ ਆਸਟ੍ਰੇਲੀਆ ਦੀ ਸਟੇਟਮੈਂਟ ਔਰ ਫਰਾਂਸ ਦੀ ਸਟੇਟਮੈਂਟ ਇਸ ਤੇ ਸਭ ਤੋਂ ਐਕਸਪਲਿਸਿਟ ਨੇ ਅਮਰੀਕਾ ਦੇ ਵੀ ਕਿ ਪਾਕਿਸਤਾਨ ਹੈਜ਼ ਟੂ ਡੂ ਆਲ ਨੈਸੈਸਰੀ ਟੂ ਫਿਨਿਸ਼ ਟੈਰਰਿਜ਼ਮ ਔਨ ਇਟਸ ਸੋਇਲ ਬਟ ਐਟ ਦ ਸੇਮ ਟਾਈਮ ਜੋ ਮੋਦੀ ਜੀ ਦੀ ਜੀਓ ਪੋਲੀਟਿਕਸ ਵਿੱਚ ਨਹੀਂ ਫਿੱਟ ਕਰਦੀ ਬਟ ਮੋਰਲ ਐਸ ਸਾਰੀ ਨੇਸ਼ਨਸ ਇੱਕ ਗੱਲ ਕਹਿ ਰਹੇ ਨੇ ਕਿ ਇੰਡੀਆ ਪਾਕਿਸਤਾਨ ਬੈਠ ਕੇ ਗੱਲ ਕਰਕੇ ਇਹਨੂੰ ਸੋਰਟ ਆਊਟ ਕਰਨ ਇਹ ਆਈ ਥਿੰਕ ਕੰਸੈਂਸਸ ਹੈ ਵਰਲਡ ਓਪੀਨੀਅਨ ਵਿੱਚ ਕਿ ਜੁਆਇੰਟਲੀ ਦੇ ਸ਼ੁੱਡ ਸਿਟ ਟੁਗੇਦਰ ਐਂਡ ਨਾਟ ਐਸਕਰੇਟ ਡਾਇਲੋਗ ਹੋਣਾ ਚਾਹੀਦਾ ਬ੍ਰਿਗੇਡ ਕਾਲੋ ਡਾਇਲੋਗ ਹੋ ਸਕਦਾ ਇਸ ਸਿਚੁਏਸ਼ਨ ਦੇ ਵਿੱਚ ਨਹੀਂ ਇਸ ਸਿਚੁਏਸ਼ਨ ਦੇ ਤੇ ਕਿਉਂਕਿ ਡਾਇਲੋਗ ਦੀ ਗੱਲ ਤਾਂ ਪਹਿਲਾਂ ਵੀ ਬਹੁਤ ਤੁਰੀ ਹੈ ਨਾ ਨਵੀਂ ਤਾਂ ਤੁਰੀ ਨਹੀਂ ਇਹ ਉਹ ਮੁਕਰ ਜਾਂਦੇ ਨੇ ਬੜਦੇ ਉਹ ਨਹੀਂ ਹੋ ਸਕਦੀ ਐਸ ਸਿਚੁਏਸ਼ਨ ਤੇ ਤਨਾਮ ਮੁੱਕਿਆ ਕਿਵੇਂ ਅਸੀਂ ਪੀਸ ਦੀ ਗੱਲ ਕਰਦੇ ਪੀਸ ਹੋਵੇਗਾ ਕਿਵੇਂ ਪੀਸ ਹੋਵੇਗਾ ਕਿ ਤੁਸੀਂ ਵੀ ਜੰਗ ਚਾਹੁੰਦੇ ਹੋ ਨਹੀਂ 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 ਡਰਦੇ ਨਹੀਂ ਨਹੀਂ ਤੁਸੀਂ ਜੰਗ ਚਾਹੁੰਦੇ ਹੋ ਤੁਸੀਂ ਲੋਕ ਜੰਗ ਚਾਹੁੰਦੇ ਹੋ ਜੰਗ ਕੋਈ ਨਹੀਂ ਚਾਹੁੰਦਾ ਪਰ ਕੌਣ ਚਾਹੁੰਦਾ ਜੰਗ ਦਾ ਰੌਲਾ ਕਿੰਨੇ ਪਾਇਆ ਜੰਗ ਦਾ ਰੌਲਾ ਪਾਉਣ ਵਾਲੇ ਇਹ ਬਾਕੀ ਇਹ ਪਾਕਿਸਤਾਨ ਇੱਕ ਜੰਗ ਦਾ ਰੌਲਾ ਪਾਉਂਦਾ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਤੁਸੀਂ ਯੂ ਐੱਸ ਏ ਦੀ ਗੱਲ ਕੀਤੀ ਹੈ ਇੱਥੇ ਚਾਈਨਾ ਵੀ ਬੜਾ ਵੱਡਾ ਫੈਕਟਰ ਹੈ ਉੱਤੋਂ ਕੁਛ ਹੋਰ ਨੇ ਵਿੱਚੋਂ ਕੁਛ ਹੋਰ ਨੇ ਪਾਕਿਸਤਾਨ ਦੇ ਨਾਲ ਉਹਨਾਂ ਦੀ ਹਰ ਕਿਸਮ ਦੀ ਸਹਿਮਤੀ ਹੈਗੀ ਪਾਕਿਸਤਾਨ ਨੂੰ ਸਪੋਰਟ ਹੈਗੀ ਹੈ ਔਰ ਉਹਨਾਂ ਦੀ ਘੇਰਾਬੰਦੀ ਹੈ ਪੂਰੇ ਆਪਣੇ ਦੇਸ਼ ਨੂੰ ਸਾਰੇ ਪਾਸੇ ਘੇਰਨ ਦੀ ਲੋੜ ਇਸ ਗੱਲ ਦੀ ਹੈਗੀ ਹੈ ਜੰਗ ਦੇ ਵਾਸ ਜੰਗ ਦਾ ਮੁਕਾਬ ਕੋਈ ਜਾਈ ਛਿੜ ਜਾਂਦੀ ਹੈ ਲੋੜ ਇਸ ਗੱਲ ਦੀ ਹੈ ਵੀ ਹੈਵ ਟੂ ਸਾਨੂੰ ਤਿਆਰ ਬਾਰ ਤਿਆਰ ਹਰ ਸਥਿਤੀ ਦਾ ਸਾਹਮਣਾ ਕਰਨ ਵਾਸਤੇ ਸ਼ਕਤੀਸ਼ਾਲੀ ਹੋਣਾ ਪਏਗਾ ਜਵਾਨ ਤਗੜੇ ਨੇ ਅਫਸਰ ਜੇ ਸੀ ਉਹ ਬਹਾਦਰ ਨੇ ਪਰ ਜਿਹਨਾਂ ਕੋਲ ਹਥਿਆਰ ਹੀ ਪੂਰੇ ਨਹੀਂ ਹੈਗੇ ਜੇਕਰ ਜੇ ਜਨਰਲ ਮਲਕ ਨੇ ਜਿੱਦਾਂ ਕਿ ਕਾਰਗਿਲ ਟਾਈਮ ਕਹਿਤਾ ਸੀ ਜੋ ਕੁਛ ਹੈ ਸਾਡੇ ਨਾਲ ਅਸੀਂ ਉਸੇ ਨਾਲ ਲੜਾਂਗੇ ਅਤੇ ਉਹ ਤਾਂ ਲੜ ਰਹੇ ਨੇ ਮੈਂ ਇਹ ਗੱਲ ਕਹਿਣ ਦੂਜੀ ਗੱਲ ਇੱਕ ਛੋਟੀ ਅੰਦਰੂਨੀ ਸਥਿਤੀ ਕੰਟਰੋਲ ਕਰਨ ਵਾਸਤੇ ਇਹ ਨੌਜਵਾਨਾਂ ਦੀ ਜ਼ਰੂਰਤ ਹੈ ਔਰ ਜੋ ਕੁਛ ਉਹਨੂੰ ਪ੍ਰਦਰਸ਼ਨ ਕਰਕੇ ਦਿਖਾਇਆ ਅਤੇ ਪੰਜਾਬੀਆਂ ਨੇ ਉਹ ਜਿਹਾ ਸੰਦੇਸ਼ ਦੇਣ ਔਰ ਉੱਥੇ ਜਿਹੜੇ ਇਹਨਾਂ ਨੂੰ ਗੁੰਮਰਾਹ ਕਰਵਾ ਰਹੇ ਨੇ ਹੁਰੀਅਤ ਨੇਤਾ ਦੂਜੇ ਤੀਜੇ ਜਿਹਨਾਂ ਦੀ ਹੁਣ ਤੱਕ ਲਗਾਮ ਨਹੀਂ ਪਾਈ ਗਈ ਉਹਨਾਂ ਦੇ ਧੇ ਨਾ ਚੜ੍ਹਨ ਠੀਕ ਹੈ ਤੁਸੀਂ ਆਪਣਾ ਸਮਝਾਓ ਉਹਨਾਂ ਨੂੰ ਹਮਾਰੀ ਤਾਂ ਹਮੇਸ਼ਾ ਯਹੀ ਮੈਸੇਜ ਹੋਤੀ ਹੈ ਕਿ ਵੀ ਸ਼ੁਡ ਕਮ ਟੁਵਰਡਸ ਦ ਪੀਸ ਪਰ ਪੀਸ ਤਬ ਤੱਕ ਨਹੀਂ ਆਏਗਾ ਜਬ ਤੱਕ ਕਿ ਵਹਾਂ ਕੇ ਲੋਗੋਂ ਕਾ ਭਰੋਸਾ ਨਾ ਜਿੱਤਾ ਜਾਏ ਜਬ ਤੱਕ ਕਿ ਵਹਾਂ ਕੇ ਲੋਗ ਕੈਸੇ ਜਿੱਤ ਸਕਤੇ ਹੈ ਉਨਕੋ ਇਨਸਾਫ ਦੇਣਾ ਹੋਗਾ ਜੋ ਜੋ ਗਲਤੀਆਂ ਵਹਾਂ ਪੇ ਹੋਈ ਹੈ ਲੋਕਲਸ ਕੇ ਸਾਥ ਹੋਈ ਹੈ ਜੋ ਵੀ ਆਜ ਤੱਕ ਕਿਉਂਕਿ ਉਨਕੋ ਤੋ ਹਮੇਸ਼ਾ ਯੂਜ਼ ਕੀਆ ਗਿਆ ਹੈ ਔਰ ਉਨਕੋ ਯੂਜ਼ ਵੀ ਕੀਆ ਹੈ ਕੁਨਨ ਪੁਸ਼ਪੋਰਾ ਕਾ ਦੇਖ ਲੀਜੀਏ ਅਫਸਪਾ ਅਭੀ ਹੈ ਵੀ ਇਸ ਲਈ ਤਾਂ ਕਿ ਉਹ ਇੱਕ ਮਤਲਬ ਪੋਲੀਟੀਕਲ ਸਟ੍ਰੈਟੇਜੀ ਕੋ ਆਪ ਉਹ ਬੰਦ ਕਰਨਾ ਚਾਹਤੇ ਹੈ ਮੁਹੰਮਦ ਖਾਲੀ ਲਾਸਟ ਕਮੈਂਟ ਕਸ਼ਮੀਰ ਸ਼ਾਂਤ ਹੋ ਜੂਗਾ ਤਨਾਵ ਮੁੱਕ ਜੂਗਾ ਦੇਖੋ ਕਸ਼ਮੀਰ ਸ਼ਾਂਤ ਨਹੀਂ ਹੁੰਦਾ ਹਜੇ ਔਰ ਇਹ ਤਨਾਅ ਘੱਟ ਸਕਦਾ ਮੁੱਕੂਗਾ ਨਹੀਂ ਮੁੱਕੂਗਾ ਨਹੀਂ ਠੀਕ ਹੈ ਮੈਨੂੰ ਚਰਚਾ ਇਸ ਮੌਤ ਕਰਨੀ ਪੈ ਰਹੀ ਮੁਹੰਮਦ ਖਾਲੀ ਤੁਹਾਡਾ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ ਬਹੁਤ ਧੰਨਵਾਦ ਬ੍ਰਿਗੇਡੀਅਰ ਕਾਲੋ ਤੁਹਾਡਾ ਬਹੁਤ ਧੰਨਵਾਦ ਅਤੇ ਫਹੀਮ ਉਹ ਦਿਨਦਾਰ ਤੁਹਾਡਾ ਬਹੁਤ ਧੰਨਵਾਦ ਅਸੀਂ ਕੋਸ਼ਿਸ਼ ਕੀਤੀ ਹੈ ਸਾਰੇ ਮੁੱਦਿਆਂ 'ਤੇ ਸੰਜੀਦਾ ਚਰਚਾ ਹੋਵੇ ਮੈਂ ਇੱਕ ਵਾਰ ਫਿਰ ਇਸ ਮੰਚ ਤੋਂ ਫਿਰ ਦੁਬਾਰਾ ਇਹ ਗੱਲ ਕਹੂੰਗਾ ਮੁਹੰਮਦ ਖਾਲੀ ਨੇ ਕਿਹਾ ਕਿ ਤਨਾਅ ਘੱਟ ਸਕਦਾ ਮੁੱਕੇਗਾ ਨਹੀਂ ਚਲੋ ਠੀਕ ਹੈ ਤਨਾਅ ਘੱਟ ਜਾਵੇ ਇਹੀ ਸਾਡੀ ਪਹਿਲ ਹੋਣੀ ਚਾਹੀਦੀ ਹੈ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਜੰਗ ਬਾਰੇ ਸਾਨੂੰ ਕਿਸੇ ਨੂੰ ਸੋਚਣਾ ਚਾਹੀਦਾ ਇਹ ਕਿਹਾ ਜਾ ਸਕਦਾ ਕਿ ਤੁਹਾਡੇ ਕੋਲ ਫੌਜ ਘੱਟ ਹੈਗੀ ਹੈ ਤੁਹਾਡੀ ਆਬਾਦੀ ਵੀ ਘੱਟ ਹੈਗੀ ਹੈ ਤੁਸੀਂ ਗਰੀਬ ਵੀ ਹੈਗੇ ਹੋ ਬੜਾ ਕੁਛ ਕਿਹਾ ਜਾ ਸਕਦਾ ਹੈਗਾ ਪਰ ਜੇ ਅਸੀਂ ਅਮੀਰ ਵੀ ਹੈਗੇ ਹਾਂ ਅਰਥਚਾਰੇ ਦੇ ਵਿੱਚ ਅੱਗੇ ਵੀ ਹੈਗੇ ਹਾਂ ਇਕੋਨਮੀ ਵੀ ਸਾਡੀ ਅੱਗੇ ਹੈਗੀ ਹੈ ਸਾਡੀ ਪਾਪੂਲੇਸ਼ਨ ਵੀ ਜ਼ਿਆਦਾ ਹੈਗੀ ਹੈ ਸਾਡੀ ਆਰਮੀ ਵੀ ਜ਼ਿਆਦਾ ਸਟਰੈਂਥ ਹੈਗੀ ਆ ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਦੋਨੋਂ ਮੁਲਕ ਰਲ ਕੇ ਜੰਗ ਛੇੜ ਲਈਏ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਪਰ ਪਾਕਿਸਤਾਨ ਨੂੰ ਇਹ ਵੀ ਸੋਚਣਾ ਚਾਹੀਦਾ ਹੈਗਾ ਜੇ ਉਹਨਾਂ ਦੀ ਸਰਜਮੀ ਵਰਤੀ ਜਾ ਰਹੀ ਹੈਗੀ ਹੈ ਉਸ ਸਰਜਮੀ ਤੋਂ
ਟੈਰਰਿਜ਼ਮ ਖਤਮ ਕਿਵੇਂ ਕੀਤਾ ਜਾਵੇ, ਇਸ 'ਤੇ ਪਾਕਿਸਤਾਨ ਕਦੋਂ ਖੁੱਲ੍ਹ ਕੇ ਬੋਲੇਗਾ? ਅਤੇ ਪਾਕਿਸਤਾਨ ਖੁੱਲ੍ਹ ਕੇ ਬੋਲੇਗਾ ਤਾਂ ਹੀ ਜੇ ਬੋਲੇਗਾ, ਪਰ ਸਵਾਲ ਇਹ ਹੈਗਾ ਕਿ ਪਾਕਿਸਤਾਨ ਉਸ 'ਤੇ ਅਮਲ ਕਿਵੇਂ ਕਰੇਗਾ, ਅਤੇ ਤਾਂ ਹੀ ਤਣਾਅ ਘੱਟ ਸਕਦਾ। ਮੁੱਕਣ ਦੀ ਗੱਲ ਅਸੀਂ ਬਾਅਦ 'ਚ ਕਰ ਲਵਾਂਗੇ, ਕਿਵੇਂ ਮੁੱਕੇਗਾ ਤਣਾਅ, ਸਾਡਾ ਸਵਾਲ ਇਹ ਸੀਗਾ, ਪਰ ਇਹ ਚਰਚਾ ਉਦੋਂ ਤੱਕ ਚੱਲਦੀ ਰਹੇਗੀ ਜੋ ਤਿੱਕਰ ਇਹ ਤਣਾਅ ਮੁੱਕਦਾ ਨਹੀਂ। ਬਹੁਤ ਧੰਨਵਾਦ।